जस्ट टीवी देख रहे हो, तुसीं मैं केपी सिंह तुहाडा स्वागत करदा। पंजाब पुलिस किस तरीके नाल काम कर रही है, पंजाब पुलिस ते सियासत बहुत हावी रहिंदी है, ये वार वार सवाल उठते आ रहे हैं। तो इस दे विचाले जदों मामला नशियां दा आया तो फिर डोप टेस्ट का मामला आया तो उस तो बाद पंजाब पुलिस के कुछ मुलाजमान से कार्रवाई होनी शुरू हुई तो सवाल उठ खड़े होने शुरू हुए कि सियासतदानों छड़ के सिर्फ पंजाब पुलिस से एक्शन क्यों हो रहा है। इस सब के विचाले आम लोगों में धारणा यह पहुँचाई जा रही है कि नशियां ते खाकी कार्रवाई नहीं कर रही, तो इस करके सवाल पूछ रहे हैं नशियां ते खाकी कमजोर क्यों। पासिंग आउट परेड हो रही है तो पासिंग आउट परेड के विचाले मुख्यमंत्री कैप्टन अमरिंदर सिंह बहुत वड्डे बयान भी देंदे हैगे, इस सब दे विचाले बहस क्यों कर रहे हैं। टू द पॉइंट तुहानू बहस दस दिए कि बहस इस कर रहे हैं कि मोगा के साबका SSP राजजीत सिंह ने पुलिस हैडक्वार्टर अपना पासपोर्ट सौंप दिता तो इस दे विचाले उन्होंने एक चिट्ठी भी लिखी है DGP प्रशासन को, तो उन्हें विच लिखा है कि मौजूदा कमांडर राजजीत सिंह ने निजी चैनल से अक्स बिगाड़न के इल्जाम भी लगाए है। होशियारपुर पहुंचे कैप्टन अमरिंदर सिंह का ऐलान है कि नशे खिलाफ कार्रवाई जारी रहेगी, किसी को बख्शा नहीं जाएगा। राजजीत सिंह कर रहे हैं जांच में सहयोग, मामला अदालत के विचार हेठ, यह भी कैप्टन अमरिंदर सिंह कह रहे हैं। ऐतवार को पंजाब पुलिस के 6 होर मुलाजम मुअत्तल किए गए तो पंजाब पुलिस में तरक्की लिए सरकार ने नवी नीति का ऐलान भी कर दिया। बहुत कुछ हो रहा है पुलिस के लिए, तो सवाल एक ही पूछ रहे हैं पंजाब अंदर नशे खिलाफ जंग लड़ने लिए पुलिस कितनी आजाद है, तो इस चर्चा करने के लिए साडा खास पैनल मौजूद है, उन्होंने तुहाडा तारुफ करा रहे हैं। सुरिंदर सिंह बैंस सीनियर पत्रकार ने, बैंस साहब बहुत स्वागत है। मान सिंह जी IPS ने, साबका DIG ने, मान सिंह जी बहुत स्वागत है। सुदेव सिंह रोपड़ कांग्रेस तो ने, हरजीत सिंह अरेवाल भारतीय जनता पार्टी ने, सतबीर वाली आम आदमी पार्टी, सारे मेहमानों का बहुत स्वागत करते हैं। सब तो पहला सवाल सुदेव सिंह रोपड़, साबका SSP राजजीत सिंह मोगा तो, मौजूदा कमांडेंट 4th कमांडो बटालियन SAS नगर में तैनात है, उन्होंने अपनी चिट्ठी के लिखा हुआ है उन्होंने तुसी SSP लाया, उस तो बाद बदल दिता कमांडर ला दिता, उन्होंने लुकआउट नोटिस जारी कर दिता, क्यों पता ही नहीं तो लाया बंदा कितने गया है की कर रहा। नहीं ये नहीं, लुकआउट नोटिस तो सर उस इशू किया जाता है भी वह फॉरन कोई भज ना जाए। देखो वो आम इतने खशा जाहिर किया जा रहा है जी, वह तो फॉरन भज गया हो गया, उस करके केस दर्ज कर लिया पेल। देखो गल यह है वो इंक्वायरी चल रही है, केस भी दर्ज, जिदे जिदे केस दर्ज बनना होंगे केस भी दर्ज होगा, और जो होर बाकी बनते एक्शन है प्रशासनी प्रशासकीय एक्शन है वो भी होंगे। केस दर्ज कर लिया कि नहीं कर लिया? केस दर्ज तो ऑलरेडी पहला उन्होंने विजिलेंस की ऑलरेडी इंक्वायरी चलती थी। अच्छा, कोई केस दर्ज करने की जरूरत नहीं सी? केस जो होगा वो भी दर्ज हो जाएगा जो जी इंक्वायरी चल रही है, वो दर्ज हो जाएगा। लुकआउट नोटिस जरूरी सी? बिल्कुल जरूरी सीगा, जो जे देखो कोई आप किसी के उ जे कोई खदशा जाहर करे। हाँ। एक चैनल ने खदशा जाहर किया जी, वो भज रहे ने तो वो तो लिखी आंदे चैनल के खिलाफ लिखी आंदे चिट्ठी उन्होंने तो चैनल के खिलाफ तो वो अपनी इंडिविजुअल गल है जो लिखण जां ना लिखण उन्हां दी इंडिविजुअल है। हाँ। बट जिहड़ी कोई गल है कि देखो वो तो हुण करना पैंदा सी, चैनल दे हिसाब नाल चलदे पए नहीं, चैनल दे हिसाब नाल नहीं चलदे पए जी। देखो एक आम असीं लोकां दी चुनी हुई सरकार है, जे कोई गल लोकां च इदां दी कोई गल इंप्रेशन जाण दी कोई गल हुंदी है तां उहनूं दूर करना सरकार दा फर्ज हुंदा। इहदा मतलब तुसीं गलती कीती मोगा च SSP ला के उहनां नूं? नहीं कोई गलती नहीं की। देखो गल यह है जो उन्होंने एज एज SSP और एज पुलिस ऑफिसर काम भी किया है, जे असी कही भी उन्होंने कोई काम ही नहीं किया, बिल्कुल गलत गल है। ये जेडे गैंगस्टरां नूं पर्टिकुलरली जेडे लाहौरिए वगैरह के केस के उन्होंने बड़ा बड़ा रोल रहेगा, इस करके उन्होंने काम किया ठीक है। जे कि कोई इदा की कोई दूजी गल आई है भी उन्होंने इस किस्म की गल चली है भी कोई जी पहल कोई विजिलेंस इनकुआरी चलती थी तो ठीक है, उन्होंने बदल भी दिता। हरजीत गरेवाल की कहना चाह रहे हो? मैं ये कहना चाह रहा कि पहली गल तो जी इस वे पंजाब सरकार है ना, वो नशियां का मुद्दा इन्ना गंभीर हो गया इस टाइम, उसकी गंभीरता तो कोशिश ये कर रही है कि लोगों का ध्यान किदा भटकाया जाए, कदे डोप टेस्ट कदे पुलिस अफसर के खिलाफ कार्रवाई। पहली गल मैं राजजीत सिंह राणा क्लीन चिट दें, मैं एक चीज मेरी गल पूरी सुन लो। हाँ, मैं दसदा। हाँ, नहीं दसदा ना की गल राजजीत सिंह राणा क्लीन चिट दे रहे हो, मैं मेरी गल तो कह रहे बोलो। मैं जी गल कहनी चाहना कांग्रेस जी पंजाब पुलिस आ साडी पुलिस बड़ी बहादुर है, आतंकवाद इसे पुलिस ने खत्म किया, नहीं तो कित दुनिया चो खत्म नहीं होया। जड़ तो पुलिस को फ्री हैंड देना चाहिए, फ्री हैंड ये देंदे नहीं है, इस तरह दल कर रहे हैं और पोलीटिकल दखल अंदाजी वेद हैगी। और पुलिस को हूँ तो इन्होंने की किया कि दो फाड़ करता, एक जे आतंकवाद के खिलाफ लड़े ने एक पासे वो खड़े ने, एक जिन्होंने आतंकवाद के खिलाफ संघर्ष नहीं किया दूजे पासे वो खड़े ने, एक तरह की इल्जाम तराशी ये चल रही है। तो इस करके जी पुलिस डिवाइड करने की गल पुलिस फ्री हैंड दिता 10 साल तो भी राज इस तरह
ਜੇ ਤੁਸੀਂ ਫ੍ਰੀ ਹੈਂਡ ਦਿੱਤਾ ਹੁੰਦਾ ਤੇ ਨੌਬਤ ਹੀ ਨਾ ਹੁੰਦੀ ਅੱਜ ਪੁਲਿਸ ਨੂੰ ਫ੍ਰੀ ਹੈਂਡ ਸਰਦਾਰ ਬੇਅੰਤ ਸਿੰਘ ਨੇ ਦਿੱਤਾ ਸੀ ਠੀਕ ਹੈ ਮੈਂ ਮੇਰੇ ਉਦੋਂ ਬਾਅਦ ਕਿਸੇ ਨੇ ਨਹੀਂ ਦਿੱਤਾ ਮੇਰੇ ਜਿਹੜੇ ਨਿੱਜੀ ਵਿਚਾਰ ਨੇ ਮੇਰੀ ਸਰਕਾਰ ਨੇ ਦਿੱਤਾ ਜਾਂ ਨਹੀਂ ਦਿੱਤਾ ਮੇਰੇ ਨਿੱਜੀ ਵਿਚਾਰ ਇਹ ਆ ਕਿ ਇਹਨਾਂ ਨੂੰ ਫ੍ਰੀ ਹੈਂਡ ਦਿਓ ਇੱਕ ਮਹੀਨੇ 'ਚ ਨਸ਼ਾ ਖਤਮ ਲਓ ਪਿਛਲੀ ਸਰਕਾਰ ਨੇ ਦਿੱਤਾ ਨਹੀਂ ਦਿੱਤਾ ਫ੍ਰੀ ਹੈਂਡ ਨਹੀਂ ਦਿੱਤਾ ਨਹੀਂ ਦਿੱਤਾ ਨਾ ਇਹ ਬਹੁਤ ਵੱਡਾ ਬਿਆਨ ਆ ਪਿਛਲੀ ਸਰਕਾਰ ਨੇ ਵੀ ਨਹੀਂ ਦਿੱਤਾ ਫ੍ਰੀ ਹੈਂਡ ਹੁਣ ਵੀ ਨਹੀਂ ਸਰਕਾਰ ਦੇ ਰਹੀ ਫ੍ਰੀ ਹੈਂਡ ਨਾ ਅੱਛਾ ਸਿਆਸੀ ਦਖਲਅੰਦਾਜ਼ੀ ਠੀਕ ਹੈ ਮਾਨ ਸਿੰਘ ਜੀ ਸੀਬੀਆਈ ਨੂੰ ਤੋਤਾ ਕਿਹਾ ਗਿਆ ਸੀਗਾ ਪੰਜਾਬ ਪੁਲਿਸ ਨੂੰ ਕੀ ਕਹੀਏ ਸਰਕਾਰ ਸਰਕਾਰ ਦਾ ਤੋਤਾ ਕਿਹਾ ਗਿਆ ਸੀਗਾ ਸੀਬੀਆਈ ਨੂੰ ਇੱਕ ਟਾਈਮ ਤੇ ਹੁਣ ਪੰਜਾਬ ਪੁਲਿਸ ਨੂੰ ਕੀ ਕਿਹਾ ਜਾਵੇ ਸਿਆਸੀ ਹੱਥਾਂ 'ਚ ਖੇਡ ਰਹੀ ਹੈ ਪੰਜਾਬ ਪੁਲਿਸ ਦੇਖੋ ਜਿਹੜਾ ਪੰਜਾਬ ਪੁਲਿਸ ਦਾ ਮੈਟਰ ਹੈਗਾ ਇਹ ਕੋਈ ਇੱਥੇ ਹੀ ਨਹੀਂ ਨਿਬੜ ਜਾਂਦਾ ਵੀ ਕਿਹੜਾ ਕਿੱਥੇ ਲਾਤਾ ਕਿਵੇਂ ਲਾਤਾ ਤੁਸੀਂ ਇੱਥੇ ਥੋੜ੍ਹਾ ਜਿਹਾ ਪਿੱਛੇ ਜਾਓ 2011 ਦੇ ਵਿੱਚ DGP UP ਨੇ ਪ੍ਰਕਾਸ਼ ਸਿੰਘ ਨੇ ਇੱਕ ਰਿਟ ਪਟੀਸ਼ਨ ਪਾਈ ਸੀ ਰਿਗਾਰਡਿੰਗ ਦੀ ਪੋਸਟਿੰਗ ਐਂਡ ਟ੍ਰਾਂਸਫਰ ਆਫ ਪੁਲਿਸ ਆਫਿਸਰਸ ਐਂਡ ਦੇਅਰ ਅਕਾਊਂਟੇਬਿਲਟੀ ਠੀਕ ਹੈ ਸੁਪਰੀਮ ਕੋਰਟ ਨੇ ਉੱਥੇ ਡਾਇਰੈਕਸ਼ਨ ਜਾਰੀ ਕੀਤੀਆਂ ਸੀਗੀਆਂ ਸੁਪਰੀਮ ਕੋਰਟ ਨੇ ਇਹ ਕਿਹਾ ਸੀਗਾ ਕਿ ਇੱਕ SSP ਦਾ ਪੀਰੀਅਡ 2 ਸਾਲ ਚਾਹੀਦਾ ਅਤੇ ਇੱਕ SHO ਦਾ ਮਿਨੀਮਮ 1 ਸਾਲ ਚਾਹੀਦਾ ਐਂਡ ਤਾਂ ਕਿ ਉਹਨਾਂ ਨੂੰ ਜਿਹੜਾ ਪੋਲੀਟੀਸਾਈਜ਼ ਦਾ ਮਸਲਾ ਹੈਗਾ ਉਹ ਤੋਂ ਉਹਨਾਂ ਨੂੰ ਦੂਰ ਰੱਖਿਆ ਜਾ ਸਕੇ ਔਰ ਇਸ ਕਰਕੇ ਦੇ ਸ਼ੁੱਡ ਤਾਂ ਕਿ ਉਹ ਫੇਅਰਲੀ ਕੰਮ ਕਰਨ ਇਹ ਉਹਦੇ 'ਚ ਇਨ ਰਾਈਟਿੰਗ ਆਇਆ ਹਰ ਸਟੇਟਸ ਨੂੰ ਗਈਆਂ ਡਾਇਰੈਕਸ਼ਨਸ ਗਈਆਂ ਪਰ ਗੌਰਮੈਂਟਸ ਨੇ ਕਿਆ ਕੀਤਾ ਵਿੱਚ ਇੱਕ ਪਾਤਾ ਕਿ ਇਹ ਕੈਨ ਬੀ ਟ੍ਰਾਂਸਫਰ ਔਨ ਐਡਮਿਨਿਸਟ੍ਰੇਟਿਵ ਗਰਾਊਂਡ ਹੁਣ ਐਡਮਿਨਿਸਟ੍ਰੇਟਿਵ ਗਰਾਊਂਡ ਤਾਂ ਬੜਾ ਲੰਮਾ ਚੌੜਾ ਹੈਗਾ ਵੀ ਜਿਹਨੂੰ ਮਰਜ਼ੀ ਲਾ ਦਿਓ ਕਿੰਨੀ ਮਰਜ਼ੀ ਲਿਓ ਕਰੋ ਪ੍ਰੋਬਲਮ ਸਭ ਜਿਹੜੀ ਸ਼ੁਰੂ ਦੇ ਵਿੱਚ ਜਿਹੜੀ ਪੁਲਿਸ ਦੀ ਪ੍ਰੋਬਲਮ ਰਹੀ ਹੈ ਕਿ ਪੁਲਿਸ ਨੂੰ ਵੰਡ ਦਿੱਤਾ ਜਾਂਦਾ ਕਹਿੰਦੇ ਨੇ ਜੀ ਇਹ ਜੇ ਅਕਾਲੀਆਂ ਦੇ ਬੰਦੇ ਕਾਂਗਰਸੀਆਂ ਦੇ ਬੰਦੇ ਉਹਨਾਂ ਦੇ ਬੰਦੇ ਉਹ ਆਉਂਦੇ ਨੇ ਉਹਨਾਂ ਨੂੰ ਬਦਲ ਦਿੰਦੇ ਨੇ ਉਹ ਆਉਂਦੇ ਨੇ ਉਹਨਾਂ ਨੂੰ ਬਦਲ ਦਿੰਦੇ ਨੇ ਜਿਸ ਦਾ ਰਿਜ਼ਲਟ ਕਿਆ ਹੋ ਰਿਹਾ ਹੈਗਾ ਕਿ ਪੁਲਿਸ ਦੇ ਵਿੱਚ ਜਿਹੜੇ ਐਫੀਸ਼ੈਂਟ ਜ਼ਿਆਦਾ ਅੱਛੇ ਕੰਮ ਕਰਨ ਵਾਲੇ ਇਮਾਨਦਾਰ ਅਫਸਰ ਸੀਗੇ ਉਹ ਖੁੱਡੇ ਲੈਣ ਰਹਿ ਜਾਂਦੇ ਨੇ ਅਤੇ ਜਿਹੜਾ ਦੂਜਾ ਜਿਹੜੇ ਜਿਹਨਾਂ ਦੇ ਬੌਸ ਪੋਲੀਟੀਕਲ ਹੁੰਦੇ ਨੇ ਉਹ ਵਿਚਾਰੇ ਉਹ ਜਾ ਕੇ ਆਪਣੀ ਵੱਡੀਆਂ ਵੱਡੀਆਂ ਪੋਸਟਾਂ 'ਤੇ ਲੱਗ ਜਾਂਦੇ ਨੇ ਸੋ ਦੈਟ ਅਫੈਕਟ ਦੀ ਐਫੀਸ਼ੈਂਸੀ ਆਫ ਦੀ ਪੁਲਿਸ ਪੁਲਿਸ ਅਫਸਰ ਨੂੰ ਜਾਂ SHO ਨੂੰ ਤੁਸੀਂ ਇੱਕ ਫ੍ਰੀ ਹੈਂਡ ਦੇ ਕੇ ਉਹਨੂੰ ਕੰਮ ਕਰਨ ਦਿਓ ਜੇ ਉਹ ਨਹੀਂ ਕਰਦਾ ਬੁਕਿੰਗ ਮਾਨ ਸਿੰਘ ਜੀ ਯੋਗਤਾ ਨੂੰ ਛੱਡ ਕੇ ਤੁਸੀਂ ਕਹਿ ਰਹੇ ਯੋਗਤਾ ਨੂੰ ਛੱਡ ਕੇ ਪੋਲੀਟੀਕਲ ਪੋਸਟਾਂ ਸਾਰੀਆਂ SSP ਲਾ ਦਿਓ DSP ਲਾ ਦਿਓ SHO ਲਾ ਦਿਓ ਕਿਵੇਂ ਲੱਗਦੇ ਹੋ ਪੋਲੀਟੀਕਲ ਪੋਸਟਾਂ ਸਾਰੀਆਂ ਪੋਲੀਟੀਕਲ ਪੋਸਟਾਂ 90% ਪੋਲੀਟੀਕਲੀ ਲੱਗਦੇ ਨੇ ਠੀਕ ਹੈ ਸਿੰਦਰ ਸਿੰਘ ਬੈਂਸ ਜੀ ਇਹਨਾਂ ਨੇ ਕਿਹਾ 90% ਪੋਲੀਟੀਕਲੀ ਲੱਗਦੇ ਆ ਹਰਜੀਤ ਸਿੰਘ ਗਰੇਵਾਲ ਨੇ ਮੰਨਿਆ ਕਿ ਸਾਡੀ ਸਰਕਾਰ ਵੱਲੋਂ ਵੀ ਪੁਲਿਸ ਫ੍ਰੀ ਹੈਂਡ ਨਹੀਂ ਸੀ ਸਦੇਸ਼ ਨੂੰ ਰੋਪੜ ਹਰਾਂ 'ਤੇ ਇਲਜ਼ਾਮ ਹੈ ਕਿ ਪੁਲਿਸ ਨੂੰ ਫ੍ਰੀ ਹੈਂਡ ਦਿੱਤਾ ਨਹੀਂ ਜਾ ਰਿਹਾ ਹੁਣ ਅਸੀਂ ਖੜੇ ਕਿੱਥੇ ਹਾਂ ਦੇਖੋ ਪੁਲਿਸ ਜਿਹੜੀ ਆ ਉਹ ਇੱਕ ਬਹੁਤ ਇਫੈਕਟਿਵ ਟੂਲ ਹੈਗਾ ਜਿਹੜੀ ਕ੍ਰਾਈਮ ਰੋਕਣ ਵਾਸਤੇ ਅਤੇ ਜਦੋਂ ਅਸੀਂ ਟੂਲ ਨੂੰ ਅਸੀਂ ਮਿਸਯੂਜ਼ ਕਰਾਂਗੇ ਹੁਣ ਜਿਵੇਂ ਇਹਨਾਂ ਨੇ ਕਿਹਾ 90% ਹੈ ਇਹ ਪੋਲੀਟੀਕਲ ਸਿਸਟਮ ਹੁਣ ਸ਼ੁਰੂ ਹੋਇਆ ਪਹਿਲਾਂ ਤੁਹਾਨੂੰ ਅੱਜ ਤੋਂ ਥੋੜ੍ਹਾ 25-30 ਸਾਲ ਪਹਿਲਾਂ ਚਲੇ ਜਾਈਏ ਆਪਾਂ ਉਦੋਂ ਥਾਣੇ ਵਿਕਦੇ ਹੁੰਦੇ ਸੀਗੇ ਕਰਪਸ਼ਨ ਉਦੋਂ ਕਰਪਸ਼ਨ ਹੁੰਦੀ ਸੀ ਜ਼ਿਆਦਾ ਪੋਲੀਟੀਕਲ ਇੰਟਰਫੇਰੈਂਸ ਘੱਟ ਹੁੰਦਾ ਸੀ ਮੈਂ ਅੰਮ੍ਰਿਤਸਰ ਹੁੰਦਾ ਸੀ ਮੈਨੂੰ ਯਾਦ ਹੈ ਘਰਿੰਡੇ ਦਾ ਥਾਣਾ ਵੀ 25-25 ਲੱਖ 'ਚ ਵਿਕਦਾ ਹੁੰਦਾ ਸੀਗਾ ਕਿਉਂਕਿ ਬਾਰਡਰ ਹੈ ਸਾਰਾ ਜਿੰਨੀ ਸਮਗਲਿੰਗ ਹੁੰਦੀ ਉਹਦੇ ਥਰੂ ਹੁੰਦੀ ਹੈ ਸੋ ਇਸ ਤਰੀਕੇ ਨਾਲ ਜਿਹੜੀ ਪੁਲਿਸ ਦੇ ਵਿੱਚ ਕਰਪਸ਼ਨ ਔਰ ਪੋਲੀਟੀਕਲ ਇੰਟਰਫੇਰੈਂਸ ਇਹ ਦੋ ਬਹੁਤ ਵੱਡੀਆਂ ਬਿਮਾਰੀਆਂ ਹੈ ਜਿਨ੍ਹਾਂ ਦੇ ਕਰਕੇ ਇਨਫੈਕਟਿਵ ਜਿਹੜੀ ਹੋਈ ਹੈ ਪੁਲਿਸ ਹੁਣ ਇਹਨਾਂ ਨੇ ਅਕਾਲੀ ਦਲ BJP ਸਰਕਾਰ ਦੇ ਵਿੱਚ ਜਿਹੜੇ ਹਲਕਾ ਇੰਚਾਰਜ ਲਾਏ ਹੋਏ ਸੀਗੇ ਹੁਣ ਤੁਸੀਂ ਇਹ ਦੇਖੋ ਵੀ ਹਲਕਾ ਇੰਚਾਰਜ ਡਿਸਾਈਡ ਕਰਦਾ ਸੀਗਾ ਕਿਹੜਾ SHO ਲੱਗਣਾ ਕਿਹੜੇ ਪੁਲਿਸ ਵਾਲੇ ਦੀ ਬਦਲੀ ਕਰਨੀ ਹੈ ਇੱਕ SHO ਹੈ ਜਿਹੜਾ ਸਿੱਧਾ ਸੁਖਬੀਰ ਸਿੰਘ ਬਾਦਲ ਡਿਪਟੀ ਚੀਫ ਮਿਨਿਸਟਰ ਨੂੰ ਫੋਨ ਕਰਦਾ ਸੀਗਾ ਮਤਲਬ ਇਹਨਾਂ ਨੇ ਜਿਹੜੀ ਹਾਇਰਾਰਕੀ ਸੀਗੀ ਉਹ ਤੋੜੀ ਉਹਦੇ ਨਾਲ ਕੀ ਹੋਇਆ ਜਿਹੜੇ ਪੁਲਿਸ ਵਾਲੇ ਸੀਗੇ ਉਹ ਆਪਣੀ ਮਨਮਰਜ਼ੀਆਂ ਕਰਨ ਲੱਗ ਗਏ ਬਹੁਤ ਸਾਰੇ ਉਹਨਾਂ ਨੇ ਆਪਣੀਆਂ ਮਨਮਰਜ਼ੀਆਂ ਕਰਨੀਆਂ ਸ਼ੁਰੂ ਕਰਤੀਆਂ ਉਹਦੇ ਨਾਲ ਜਿਹੜੀ ਚੇਨ ਇੱਕ ਤਾਂ ਜਿਹੜੀ ਹਾਲਾਂਕਿ ਚੇਨ ਟੁੱਟੀ ਹੈ ਉਸ ਤੋਂ ਬਾਅਦ ਜਿਹੜੀ ਪੋਲੀਟੀਕਲ ਇੰਨਾ ਜ਼ਿਆਦਾ ਹਾਵੀ ਹੋ ਗਿਆ ਸਿਸਟਮ ਹੁਣ ਜੇ ਇੱਕ SHO ਸਿੱਧਾ ਸੁਖਬੀਰ ਸਿੰਘ ਬਾਦਲ ਨੂੰ ਫੋਨ ਕਰਦਾ SSP ਉਹਦੇ ਤੱਕ ਕਾਰਵਾਈ ਨਹੀਂ ਕਰ ਸਕਦਾ ਪੋਸਟਿੰਗ ਜੇ ਹਲਕਾ ਇੰਚਾਰਜ ਦੇ ਕਹਿਣ ਦੇ ਹੋਣੀ ਹੈ ਠੀਕ ਹੈ SSP ਉਹ 'ਚ ਦਖਲ ਅੰਦਾਜ਼ੀ ਹੀ ਨਹੀਂ ਕਰ ਸਕਦਾ ਸੋ ਬਹੁਤ ਸਾਰੇ SSP ਇੱਦਾਂ ਦੇ ਸੀਗੇ ਔਰ ਬਹੁਤੇ ਉਦੋਂ ਯਾਦ ਹੋਣਾ ਤੁਹਾਨੂੰ ਜਿਹੜੇ 22-23 ਜ਼ਿਲ੍ਹੇ ਹੈਗੇ ਉਹਨਾਂ 'ਚੋਂ 13 ਜਿਹੜੇ ਆ ਉਹ ਪੰਜਾਬ ਪੁਲਿਸ ਸਰਵਿਸ ਦੇ ਲਾਏ ਹੋਏ ਸੀਗੇ ਕਿਉਂਕਿ IPS ਅਫਸਰ ਨੇ ਜਿਹੜੇ ਉਹ ਥੋੜ੍ਹਾ ਸਟੈਂਡ ਲੈਂਦੇ ਸੀਗੇ IPS ਅਫਸਰ ਜਿਹੜੇ ਥੋੜ੍ਹੇ ਇਮਾਨਦਾਰ ਗਿਣੇ ਜਾਂਦੇ ਆ ਪੰਜਾਬ ਪੁਲਿਸ ਦੇ ਜਿਹੜੇ ਅਫਸਰ ਲਾਏ ਹੋਏ ਸੀਗੇ ਬਹੁਤੇ ਉਹ ਬੰਦੇ ਜਿਨ੍ਹਾਂ ਦੇ ਪੋਲੀਟੀਕਲ ਲਿੰਕ ਸੀਗੇ ਸੋ ਇਹ ਸਾਰਾ ਜਿਹੜਾ ਪਿਛਲੇ 10 ਸਾਲਾਂ 'ਚ ਇੰਨਾ ਕਬਾੜ ਇਕੱਠਾ ਕਰ ਲਿਆ ਪੁਲਿਸ ਦੇ ਵਿੱਚ ਇਹਨਾਂ ਨੇ ਔਰ ਉਹ ਕਬਾੜ ਬਣ ਗਏ ਜਿਹੜੇ ਨਹੀਂ ਵੀ ਸੀਗੇ ਉਹ ਵੀ ਬਣ ਗਏ ਸੋ ਉਹਦੇ ਕਰਕੇ ਜਿਹੜਾ ਸਾਰਾ ਪੰਜਾਬ ਦਾ ਨੁਕਸਾਨ ਹੋਇਆ ਔਰ ਉਹ ਅੱਜ ਵੀ ਜਾਰੀ ਹੈ ਹਾਲੇ ਵੀ ਜਿਹੜਾ ਉਹੀ ਸਿਸਟਮ ਹਲਕਾ ਇੰਚਾਰਜ ਵਾਲਾ ਸੀ ਹੁਣ ਵੀ ਉਹੀ ਸਿਸਟਮ ਚੱਲ ਰਿਹਾ ਹੈ ਸਿਸਟਮ ਹੈ ਮਾਨ ਸਿੰਘ ਇਤਰਾਜ ਹੈ ਤੁਹਾਨੂੰ ਸੁੰਦਰ ਸਿੰਘ ਬੈਸੀ ਗੱਲ ਨਹੀਂ ਨਹੀਂ ਉਹ ਗੱਲ ਠੀਕ ਕਹਿ ਰਹੇ ਨੇ ਕਬਾੜ ਹੈਗਾ ਦੇ ਕਬਾੜ ਤਾਂ ਚਲੋ ਸੁਣਦਾ ਹੀ ਲੇਕਿਨ ਮੈਂ ਜਿਹੜੀ ਇਹਨਾਂ ਦੀ ਗੱਲ ਜਿਹੜੀ ਇਹ ਕਹਿ ਰਹੇ ਨੇ ਨਾ ਉਹਦਾ ਠੀਕ ਹੈ ਇੱਕ ਤਾਂ ਚੈਨਲ ਖਤਮ ਹੋ ਗਿਆ ਕਿਉਂਕਿ SHO ਦੀ ਅਕਾਊਂਟੇਬਿਲਟੀ ਹੁੰਦੀ ਸੀ DSP ਨੂੰ DSP ਦੀ ਅਕਾਊਂਟੇਬਿਲਟੀ ਹੁੰਦੀ ਸੀ SSP ਨੂੰ SSP ਦੀ ਅਕਾਊਂਟੇਬਿਲਟੀ ਹੁੰਦੀ ਸੀ DIG ਨੂੰ
ਤੋ ਪੋਲੀਟੀਕਲੀ ਜਿਹੜਾ ਕੋਈ ਗੱਲ ਹੁੰਦੀ ਸੀ ਦੈਟ ਵਾਜ਼ ਬਿਟਵੀਨ ਡੀਜੀ ਐਂਡ ਸੀ ਐਮ ਥੱਲੇ ਵਾਲੇ ਬੰਦਿਆਂ ਦਾ ਪਤਾ ਹੀ ਨਹੀਂ ਸੀ ਹੁੰਦਾ ਵੀ ਕੌਣ ਹੈ ਕੌਣ ਕਿੱਥੇ ਹੈਗਾ ਉਹ ਸਿਸਟਮ ਜਦੋਂ ਸਿੱਧਾ ਹੀ ਡਾਇਰੈਕਟ ਕਨੈਕਸ਼ਨ ਹੋ ਗਿਆ ਤਾਂ ਉਹਦੇ 'ਚ ਐਸ ਐਸ ਪੀ ਦੀ ਪੋਸਟ ਦੀ ਵੀ ਵੈਲਿਊ ਖਤਮ ਹੋ ਗਈ ਡੀ ਐਸ ਪੀ ਦੀ ਵੀ ਖਤਮ ਹੋ ਗਈ ਜਿਹਦਾ ਰਿਜ਼ਲਟ ਕਿਆ ਹੋ ਗਿਆ ਉਹ ਮਨਮਾਨੀ ਕਰਨੀ ਸ਼ੁਰੂ ਕਰ ਦਿੱਤੀ ਹੈ ਡੀ ਜੀ ਪੀ ਦੀ ਹੈਗੀ ਡੀਜੀਪੀ ਦੀ ਤਾਂ ਗਵਰਨਮੈਂਟ ਨਾਲ ਕੰਸਲਟ ਹੀ ਕਰਨਾ ਲਾ ਐਂਡ ਆਰਡਰ ਦਾ ਹੈਡ ਆ ਉਹ ਤਾਂ ਡੀਜੀਪੀ ਦਾ ਹੋਊਗਾ ਹੀ ਹੋਊਗਾ ਜਿੰਨੀਆਂ ਵੀ ਪੋਸਟਿੰਗ ਹੁੰਦੀਆਂ ਟ੍ਰਾਂਸਫਰ ਹੁੰਦੀਆਂ ਡੀਜੀਪੀ ਸਾਹਿਬ ਨੂੰ ਪੁੱਛ ਕੇ ਨਹੀਂ ਡੀਜੀਪੀ ਸਾਹਿਬ ਨੂੰ ਪੋਸਟਿੰਗ ਐਂਡ ਟ੍ਰਾਂਸਫਰ ਜਿਹੜੀਆਂ ਹੁੰਦੀਆਂ ਹੈਗੀਆਂ ਨੇ ਉਹ ਔਨ ਬਿਹਾਫ ਹੋਮ ਡਿਪਾਰਟਮੈਂਟ ਕਰਦਾ ਗਜ਼ਟਡ ਅਫਸਰਾਂ ਦੀਆਂ ਤੇ ਨਾਨ ਗਜ਼ਟਡ ਅਫਸਰਾਂ ਦੀ ਕਰਦੇ ਨੇ ਡੀਜੀਪੀ ਸਾਹਿਬ ਡੀਜੀਪੀ ਸਾਹਿਬ ਦੀ ਮਰਜ਼ੀ ਹੁੰਦੀ ਹੈ ਕਿ ਨਹੀਂ ਮੇਰਾ ਸਵਾਲ ਹੋਰ ਦੇਖੋ ਸਵਾਲ ਇਸ ਗੱਲ ਦਾ ਹੈਗਾ ਕਿ ਡੀਜੀਪੀ ਸਾਹਿਬ ਦੀ ਮਰਜ਼ੀ ਹੁੰਦੀ ਜਾਂ ਨਹੀਂ ਇਹ ਤਾਂ ਕਿਉਂਕਿ ਡੀਜੀਪੀ ਨੂੰ ਪਤਾ ਉਸ ਵੇਲੇ ਲਾਉਣ ਵੇਲੇ ਵੀ ਉਹਨਾਂ ਨੂੰ ਕਿਹਦੀ ਕੋਈ ਰਿਕਮੈਂਡੇਸ਼ਨ ਆਈ ਜਾਂ ਉਹਨਾਂ ਨੇ ਐਫੀਸ਼ੀਐਂਸੀ ਦੇ ਤੌਰ ਤੇ ਲਾਇਆ ਹਰ ਥਾਣੇ 'ਚ ਰਹੇ ਹੋ ਵੀ ਬੜੇ ਡੀਜੀਪੀ ਨਾਲ ਕੰਮ ਕੀਤਾ ਦੇਖੋ ਮਾਨਸਿੰਘ ਬੋਲਦੇ ਹੁਣ ਤਾਂ ਗਰੇਵਾਲ ਸਾਹਿਬ ਵੀ ਹੁਣ ਤਾਂ ਸਾਫ ਸਾਫ ਕਹਿ ਰਹੇ ਵੀ ਨਹੀਂ ਪੁਲਿਸ ਨੂੰ ਫਰੀਹੈਂਡ ਦਿੱਤਾ ਤੁਸੀਂ ਵੀ ਦੱਸ ਦਿਓ ਹੁਣ ਤਾਂ ਪੁਲਿਸ ਦੀ ਨੌਕਰੀ ਤੋਂ ਬਾਹਰ ਹੋ ਤੁਸੀਂ ਹੁਣ ਤਾਂ ਸੱਚ ਦੱਸੋ ਹੁਣ ਕੀ ਹੁੰਦਾ ਫਿਰ ਤੁਸੀਂ ਇਸ ਗੱਲ ਦਾ ਸਵਾਲ ਨਹੀਂ ਹੈਗਾ ਮੈਂ ਜਿਹੜੀ ਗੱਲ ਤੁਹਾਨੂੰ ਕਹਿ ਰਿਹਾ ਜਿਹੜੀ ਗੱਲ ਕਹਿ ਰਿਹਾ ਕਿ ਜਿਹੜੀ ਅਕਾਊਂਟੇਬਿਲਟੀ ਸੀਗੀ ਉਹ ਪੋਲੀਟੀਸ਼ੀਅਨਾਂ ਦੇ ਪ੍ਰਤੀ ਹੋ ਗਈ ਪੁਲਿਸ ਦੀ ਨਾ ਕਿ ਡੀਜੀਪੀ ਜਾਂ ਪੁਲਿਸ ਦੇ ਲਾ ਐਂਡ ਆਰਡਰ ਦੇ ਪੋਲੀਟੀਕਲ ਬੌਸ ਬਣ ਗਏ ਨਾ ਪੁਲਿਸ ਦੇ ਦੈਟ ਇਜ਼ ਦੈਟ ਵਾਜ਼ ਦਾ ਪ੍ਰੋਬਲਮ ਠੀਕ ਹੈ ਛੋੜਾ ਬ੍ਰੇਕ ਲੈਣੇ ਬ੍ਰੇਕ ਤੋਂ ਵਾਪਸ ਆਵਾਂਗੇ ਕੱਲੀ ਪੰਜਾਬ ਪੁਲਿਸ ਦੇ ਸਵਾਲ ਚੁੱਕਣੇ ਜਾਇਜ਼ ਹੈਗੇ ਆ ਕਿਉਂਕਿ ਪੰਜਾਬ ਪੁਲਿਸ ਦੇ ਨਾਲ ਹੋਰ ਜਿਹੜਾ ਅਮਲਾ ਹੈਗਾ ਉਹ ਕਿੰਨਾ ਕੰਮ ਕਰ ਰਿਹਾ ਚਾਹੇ ਉਹ ਸਿਹਤ ਮਹਿਕਮਾ ਚਾਹੇ ਉਹ ਸਿਆਸਤ ਹੈ ਚਾਹੇ ਉਹ ਸਮਾਜ ਹੈ ਕੱਲੀ ਪੰਜਾਬ ਪੁਲਿਸ ਕਿੰਨੀ ਜ਼ਿੰਮੇਵਾਰ ਹੈਗੀ ਹੈ ਕਿਉਂਕਿ ਜੇ ਇਕੱਲੇ ਪੰਜਾਬ ਪੁਲਿਸ ਦੇ ਅਕਸ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਪੁਲਿਸ ਦੇ ਜਿਹੜੇ ਥੱਲੜੇ ਹੇਠਲੇ ਮੁਲਾਜ਼ਮ ਹੈਗੇ ਉਹ ਕਹਿੰਦੇ ਆ ਸਾਡਾ ਅਕਸ ਵਿਗਾੜਿਆ ਜਾ ਰਿਹਾ ਹੈਗਾ ਅਸੀਂ ਪੰਜਾਬ ਪੁਲਿਸ ਦਾ ਅਕਸ ਸੁਧਾਰਨ ਵਾਸਤੇ ਨਹੀਂ ਇੱਥੇ ਬੈਠੇ ਪਰ ਸਵਾਲ ਇਹ ਹੈਗਾ ਕਿ ਪੰਜਾਬ ਪੁਲਿਸ ਦਾ ਅਕਸ ਵਿਗੜਦਾ ਕਿਉਂ ਜਾ ਰਿਹਾ ਹੈਗਾ ਬ੍ਰੇਕ ਤੋਂ ਵਾਪਸ ਆ ਕੇ ਸਵਾਲ ਫਿਰ ਪੁੱਛਾਂਗੇ ਨਸ਼ਿਆਂ 'ਤੇ ਖਾਕੀ ਕਮਜ਼ੋਰ ਕਿਉਂ ਪੰਜਾਬ ਅੰਦਰ ਨਸ਼ਿਆਂ ਖਿਲਾਫ ਜੰਗ ਲੜਨ ਲਈ ਪੁਲਿਸ ਕਿੰਨੀ ਆਜ਼ਾਦ ਹੈ ਸਤਵੀਰ ਵਾਲੀਆ ਤੁਹਾਨੂੰ ਪਹਿਲੇ ਸੈਗਮੈਂਟ ਦੇ ਵਿੱਚ ਮੌਕਾ ਨਹੀਂ ਮਿਲਿਆ ਸੀਗਾ ਆਮ ਆਦਮੀ ਪਾਰਟੀ ਇਸ ਸਾਰੇ ਕੰਮ ਦੇ ਵਿੱਚ ਕੀ ਪੁਲਿਸ ਅਤੇ ਪੋਲੀਟੀਕਲ ਨੈਕਸਸ ਨੂੰ ਜ਼ਿੰਮੇਵਾਰ ਮੰਨਦੀ ਹੈ ਜਾਂ ਕੋਈ ਹੋਰ ਜ਼ਿੰਮੇਵਾਰ ਦੇਖੋ ਜਿਵੇਂ ਸਾਰੇ ਬੁਲਾਰਿਆਂ ਨੇ ਵੀ ਗੱਲ ਕੀਤੀ ਮਾਨ ਸਿੰਘ ਜੀ ਜੋ ਐਕਸ ਡੀ ਜੀ ਪੀ ਉਹਨਾਂ ਨੇ ਤਾਂ ਬਿਲਕੁਲ ਸਪਸ਼ਟ ਹੀ ਕਰਤਾ ਇਸ ਚੀਜ਼ ਤੋਂ ਗਰੇਵਾਲ ਸਾਹਿਬ ਨੇ ਵੀ ਇਸ ਚੀਜ਼ ਨੂੰ ਐਡਮਿਟ ਕੀਤਾ ਕਿ ਪੋਲੀਟੀਕਲ ਜੋ ਇੰਟਰਫੇਰੈਂਸ ਹੈਗੀ ਉਹ ਪੋਲੀਟੀਕਲ ਇੰਟਰਫੇਰੈਂਸ ਤੋਂ ਬਿਨਾਂ ਪੁਲਿਸ ਦੀ ਕੀ ਜ਼ਰੂਰਤ ਹੈ ਕਿ ਉਹ ਕੁਛ ਗਲਤ ਕਰੇ ਕਿਉਂਕਿ ਉਹ ਪੁਲਿਸ ਨੂੰ ਜੋ ਸ਼ੈ ਪੋਲੀਟੀਕਲ ਇੰਟਰਫੇਰੈਂਸ ਦੀ ਮਿਲਦੀ ਹੈ ਪੋਲੀਟੀਕਲ ਲੀਡਰਸ ਦੀ ਮਿਲਦੀ ਹੈ ਤਾਂ ਹੀ ਪੁਲਿਸ ਇਹ ਕੁਛ ਕਰਦੀ ਹੈ ਹੁਣ ਤੁਸੀਂ ਐਗਜ਼ਾਮਪਲ ਦੇਖੋ ਇਹ ਸਾਰੇ ਜੋ ਤੁਸੀਂ ਵੀ ਸ਼ੁਰੂ 'ਚ ਸ਼ੁਰੂਆਤ 'ਚ ਕਿਹਾ ਇਹ ਸਾਰੇ ਪ੍ਰਕਰਨ 'ਚ ਕੋਈ ਪੋਲੀਟੀਕਲ ਲੀਡਰ ਫਸਿਆ ਹੋਰ ਕੋਈ ਨਹੀਂ ਫਸ ਰਿਹਾ ਪਰ ਕਿਸੇ ਪੋਲੀਟੀਕਲ ਲੀਡਰ ਨੇ ਕੋਈ ਪੋਲੀਟੀਕਲ ਲੀਡਰ ਨਹੀਂ ਫਸ ਰਿਹਾ ਜਿਹੜੇ ਪੋਲੀਟੀਕਲ ਲੀਡਰ FTF ਦੀ ਰਿਪੋਰਟ 'ਚ ਆ ਰਹੇ ਹੈ ਜਾਂ ਜਿਹੜੇ ਪੋਲੀਟੀਕਲ ਲੀਡਰ ਨੂੰ ਚੱਟੋਪਾਧਿਆ ਜੀ ਆਪਣੀ ਰਿਪੋਰਟ 'ਚ ਲੈ ਕੇ ਆ ਰਹੇ ਹੈ ਕੈਪਟਨ ਸਾਹਿਬ ਉਹਨਾਂ ਨੂੰ ਸੇਵ ਕਰ ਰਹੇ ਹੈ ਅਤੇ ਇਟ ਮੀਨਸ ਇਹ ਪੂਰਾ ਜੋ ਪੋਲੀਟੀਕਲ ਨੈਕਸਸ ਜਿਹੜਾ ਹੈਗਾ ਉਹਨੂੰ ਬ੍ਰੇਕ ਕਰਨ ਦੀ ਬਜਾਏ ਮੇਰੇ ਹਿਸਾਬ ਨਾਲ ਇਹ ਥੱਲੇ ਆਪਣਾ ਜਾਲ ਵਿਛਾ ਰਹੇ ਨੇ ਵੱਡੀ ਮੱਛੀਆਂ ਤੱਕ ਫਿਰ ਵੀ ਨਹੀਂ ਪਹੁੰਚਣਾ ਚਾਹੁੰਦੀ ਕੈਪਟਨ ਸਰਕਾਰ ਇੱਕ ਮੈਂ ਹੋਰ ਗੱਲ ਕਰੂੰਗਾ ਜੋ ਲੁੱਕਆਊਟ ਨੋਟਿਸ ਦੀ ਗੱਲ ਹੋਈ ਸੀਗੀ ਮੈਨੂੰ ਬੜੀ ਐਜ਼ ਏ ਵਕੀਲ ਹੋਣ ਦੇ ਨਾਤੇ ਮੈਂ ਗੱਲ ਕਰਦਾ ਮੈਨੂੰ ਬੜੀ ਹੀ ਹੈਰਾਨੀ ਹੋਈ ਇਸ ਚੀਜ਼ ਦੀ ਕਿ ਇੱਕ ਬੰਦਾ ਜਿਹੜਾ ਮੋਹਾਲੀ ਆ ਕੇ ਜਿਹੜੀ ਟ੍ਰਾਂਸਫਰ ਕਰ ਦਿੱਤੀ ਜਾਂਦੀ ਹੈ ਟ੍ਰਾਂਸਫਰ ਕਰਨ ਤੋਂ ਬਾਅਦ ਉਹਨੂੰ ਸ਼ੋਕਾ ਨੋਟਿਸ ਭੇਜਦੇ ਉਹ ਤਾਂ ਅਸੀਂ ਮੰਨ ਸਕਦੇ ਸੀਗੇ ਵੀ ਤੂੰ ਇਹ ਕੁਤਾਹੀ ਕੀਤੀ ਚਲੋ ਵਿਜੀਲੈਂਸ ਦੀ ਇਨਕੁਆਇਰੀ ਵੀ ਚੱਲ ਰਹੀ ਹੈ ਪਰ ਲੁੱਕਆਊਟ ਨੋਟਿਸ ਜਿਹੜਾ ਬੰਦਾ ਤੁਸੀਂ ਡਿਊਟੀ ਜੁਆਇਨ ਵੀ ਕਰਾ ਰਹੇ ਹੋ ਔਰ ਲੁੱਕਆਊਟ ਨੋਟਿਸ ਵੀ ਭੇਜ ਰਹੇ ਹੋ ਇਹ ਮਤਲਬ ਸਮਝ ਤੋਂ ਪਰੇ ਕਹਾਣੀ ਹੈ ਵੀ ਇਹ ਜਾਂ ਤਾਂ ਪਬਲਿਕ ਨੂੰ ਦਿਖਾਇਆ ਜਾ ਰਿਹਾ ਦੇਖੋ ਜੀ ਅਸੀਂ ਕਿੰਨੇ ਅਗਰੈਸਿਵ ਹੈ ਅਸੀਂ ਕਿੰਨੇ ਜ਼ੋਰ ਨਾਲ ਕੰਮ ਕਰ ਰਹੇ ਹਾਂ ਓਪੋਜੀਸ਼ਨ ਪਾਰਟੀਆਂ ਪ੍ਰੈਸ਼ਰ ਪਾ ਰਹੀਆਂ ਤੇ ਅਸੀਂ ਉਹਨਾਂ ਨੂੰ ਕਰਕੇ ਦਿਖਾ ਰਹੇ ਹਾਂ ਤਾਂ ਮੇਰੇ ਹਿਸਾਬ ਨਾਲ ਇਹ ਜੋ ਹੈ ਸਿਰਫ ਦਿਖਾਵਾ ਜੇ ਤੁਸੀਂ ਇਹ ਕਹਿ ਰਹੇ ਹੋ ਕਿ ਪਰਸੈਪਸ਼ਨ ਕ੍ਰੀਏਟ ਕੀਤੀ ਜਾ ਰਹੀ ਹੈ ਯੈਸ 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 ਮਾਨ ਸਿੰਘ ਜੀ ਪਰਸੈਪਸ਼ਨ ਵੀ ਕ੍ਰੀਏਟ ਹੁੰਦੀ ਹੈ ਨਹੀਂ ਜਿਹੜਾ ਇਹਨਾਂ ਨੇ ਗੱਲ ਕੀਤੀ ਹੈ ਨਾ ਲੁੱਕਆਊਟ ਨੋਟਿਸ ਦੀ ਤੇ ਰੈੱਡ ਕਾਰਨਰ ਨੋਟਿਸ ਦੀ ਲੁੱਕਆਊਟ ਨੋਟਿਸ ਹੁੰਦਾ ਕਿ ਇੱਕ ਇੰਟੀਮੇਸ਼ਨ ਦੇਣੀ ਹੁੰਦੀ ਹੈ ਇੰਟਰਪੋਲ ਤੇ ਕਿ ਜੀ ਇਹ ਬੰਦਾ ਸਾਨੂੰ ਵਾਂਟਡ ਹੈਗਾ ਜਦੋਂ ਕਿਸੇ ਬੰਦੇ ਦੇ ਖਿਲਾਫ ਅਜੇ ਕੇਸ ਹੀ ਨਹੀਂ ਰਜਿਸਟਰ ਹੋਇਆ ਤਾਂ ਉਹਦੇ ਕੋਈ ਲੋਕ ਮੈਂ ਉਹੀ ਤਾਂ ਸਵਾਲ ਕਰ ਰਿਹਾ ਸੀ ਉਹ ਜਵਾਬ ਹੀ ਦਿੰਦੇ ਪਏ ਸਦੇ ਸਰ ਲੁੱਕਆਊਟ ਨੋਟਿਸ ਦਾ ਕੋਈ ਉਹਦੇ ਖਿਲਾਫ ਕਾਰਵਾਈ ਦਾ ਕੰਮ ਨਹੀਂ ਬਣਦਾ ਰੈੱਡ ਕਾਰਨਰ ਨੋਟਿਸ ਹੁੰਦਾ ਕਿ ਹੀ ਇਜ਼ ਵਾਂਟਡ ਉਹਨੂੰ ਅਰੈਸਟ ਕਰ ਲਿਆ ਜਾਵੇ ਜਿੱਥੇ ਵੀ ਉਹ ਹੋਵੇ ਜੋ ਮਾਨ ਸਿੰਘ ਜੀ ਮੈਂ ਇੱਕ ਚੀਜ਼ ਹੋਰ ਸਮਝਣਾ ਚਾਹੁੰਦਾ ਕਿਤੇ ਇਦਾਂ ਤਾਂ ਨਹੀਂ ਹੈਗਾ ਸੀਗਾ ਕਿ ਕੋਈ ਪੁਲਿਸ ਦਾ ਵੱਡਾ ਅਫਸਰ ਹੈ ਜਿਹੜਾ ਉਹ ਰਾਜੀਤ ਸਿੰਘ ਹਰੀ ਦੇ ਸੰਪਰਕ ਵਿੱਚ ਸੀਗਾ ਤੇ ਰਾਜੀਤ ਸਿੰਘ ਹਰੀ ਬਾਹਰ ਜਾਣ ਦੀ ਤਾਕ ਵਿੱਚ ਹੈਗੇ ਸੀਗੇ ਇਹੋ ਜਿਹਾ ਕੁਛ ਹੈ ਤੁਹਾਨੂੰ ਲੱਗਦਾ ਕਿਉਂ ਇੱਦਾਂ ਹੋ ਸਕਦਾ ਕਿਉਂਕਿ ਜੇ ਤੁਹਾਡੇ ਮੁਕੱਦਮਾ ਦਰਜ ਨਹੀਂ ਹੋ ਰਿਹਾ ਗਾ ਕੋਈ ਇਹੋ ਜਿਹੀ ਚੀਜ਼ ਹੋ ਸਕਦੀ ਹੈ ਮੈਂ ਸਮਝ ਜੀ ਜਿਹੜਾ ਬੰਦਾ ਇੰਨਾ ਚਿਰ SSP ਰਿਹਾ ਤੇ ਮੁੜ ਕੇ ਤੁਸੀਂ ਉਹਦੀ ਪੋਸਟਿੰਗ ਕਰ ਰਹੇ ਹੋ ਉਹਨੇ ਜੇ ਭੱਜਣ ਦਾ ਹੀ ਖਤਰਾ ਤਾਂ ਅਸੀਂ ਆਪੇ ਪਾਉਂਡ ਕਰਾ ਲੈਂਦੇ ਅੱਜ ਨਹੀਂ ਉਹਨੇ ਸਰੈਂਡਰ ਕਰ ਦਿੱਤਾ ਵੀ ਲਿਆ ਭਾਈ ਪਾਸਪੋਰਟ ਦੇ ਕਿੱਦਾਂ ਜਾਊਗਾ ਉਹ ਇਮੀਗ੍ਰੇਸ਼ਨ ਨੂੰ ਲਿਖ ਦਿੰਦੇ ਕਿੱਦਾਂ ਜਾ ਸਕਦਾ ਉਹ ਇਹ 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 ਇਹ
ਨਹੀਂ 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 ਰਾਜਦੀਪ ਸਿੰਘ ਨੂੰ ਪੁਲਿਸ ਕਿਉਂ ਬਚਾਊਗੀ? ਕੋਈ ਇੱਕ ਹਿੱਸਾ ਬਚਾਉਂਦਾ ਪਿਆ ਹੋਵੇ, ਇੱਕ ਹਿੱਸਾ ਫਸਾਉਂਦਾ ਪਿਆ ਹੋਵੇ? ਪੁਲਿਸ ਦੇ ਰਾਜਦੀਪ ਸਿੰਘ ਨੂੰ ਬਚਾਉਣ ਦਾ ਤਾਂ ਕੋਈ ਆਈਡੀਆ ਹੀ ਨਹੀਂ ਬਣਦਾ। ਸਵਾਲ ਤਾਂ ਸਿਰਫ ਇਸ ਗੱਲ ਦਾ ਹੈਗਾ ਕਿ ਰਾਜਦੀਪ ਦਾ ਜਿਹੜੀ ਇਨਵੋਲਵਮੈਂਟ ਹੈ ਉਹ ਡੀਐਸ ਐਡੀਸ਼ਨ ਡੀਜੀਪੀ ਹਰਪ੍ਰੀਤ ਸਿੰਘ ਸਿੱਧੂ ਦੀ ਉਹਦੇ 'ਚ ਆਈ ਹੈਗੀ ਆ, ਕਿਉਂਕਿ ਹੀ ਵਾਜ਼ ਹੈਵਿੰਗ ਏ ਕਨੈਕਸ਼ਨ ਵਿਦ ਇੰਸਪੈਕਟਰ ਇੰਦਰਜੀਤ ਸਿੰਘ। ਉਹ ਇੰਦਰਜੀਤ ਦੇ ਕਨੈਕਸ਼ਨਾਂ ਕਰਕੇ ਉਹਨੂੰ ਕਿਹਾ ਜਾ ਰਿਹਾ ਵੀ ਜਿਹੜਾ ਇੰਦਰਜੀਤ ਦੇ ਜਿਹੜੇ ਕੰਮ ਕਰਦੇ ਸੀ ਤੇ ਇੰਸਪੈਕਟਰ ਤੋਂ ਹੀਰੋਇਨ ਵਗੈਰਾ ਬਰਾਮਦ ਹੋਈ ਵੀ ਉਹ ਇਹਦਾ ਖਾਸ ਹੈ ਤੇ ਇਹ ਉਹਦੇ 'ਚ ਇਨਵੋਲਵ ਹੈ। ਉਹ ਇਸ ਕਰਕੇ ਅਜੇ ਤੱਕ ਇਹਨਾਂ ਨੇ ਕੋਈ ਕੰਕਰੀਟ ਐਵੀਡੈਂਸ ਉਹਦੇ ਖਿਲਾਫ਼ ਕਲੈਕਟ ਹੀ ਨਹੀਂ ਕੀਤੀ, ਅਜੇ ਤੱਕ ਹੈ ਹੀ ਨਹੀਂ ਕੋਈ ਐਡੀ। ਸੁੰਦਰ ਬੈਂਸ, ਮੈਂ ਥੋੜ੍ਹਾ ਜਿਹਾ ਇਸ ਚੀਜ਼ ਸਮਝਣਾ ਚਾਹੁੰਦਾ ਜੀ, ਕਿਉਂ ਰਾਜਜੀਤ ਅਤੇ ਇਹ ਸਾਰੀਆਂ ਚੀਜ਼ਾਂ ਬਾਹਰ ਆਉਂਦੀਆਂ, ਲੁੱਕਆਊਟ ਨੋਟਿਸ ਤੱਕ ਜਾਰੀ ਕਰ ਦਿੱਤਾ ਜਾਂਦਾ, ਹੁਣ ਸਵਾਲ ਇਹ ਉੱਠਿਆ ਕਿ ਕੇਸ ਨਹੀਂ ਦਰਜ ਹੋਇਆ ਸੀਗਾ, ਸੁਦੇਸ਼ ਰੋਪੜ ਕਹਿ ਰਹੇ ਵਿਜੀਲੈਂਸ ਇਨਕੁਆਇਰੀ ਚੱਲਦੀ ਪਈ ਸੀਗੀ, ਮੈਨੂੰ ਥੋੜ੍ਹੀ ਕਨਫਿਊਜ਼ਨ ਹੈ। ਦੇਖੋ ਰਾਜ, ਜਿੱਥੇ ਤੱਕ ਤੁਸੀਂ ਵੀ ਜ਼ਿਕਰ ਕੀਤਾ ਸੀਗਾ, ਮੈਨੂੰ ਇਹੀ ਲੱਗ ਰਿਹਾ ਕਿ ਜਿਹੜਾ ਬਿਨਾਂ ਕੇਸ ਦਰਜ ਕੀਤਿਆਂ ਕੋਈ ਐੱਫ ਆਈ ਆਰ ਦਰਜ ਨਹੀਂ ਹੋਈ ਅਤੇ ਲੁੱਕਆਊਟ ਨੋਟਿਸ ਜਾਰੀ ਕੀਤਾ, ਉਹ ਇੱਕ ਪਲੋਏ ਸੀਗਾ ਟੂ ਸੇਵ ਰਾਜਜੀਤ। ਕਿਉਂਕਿ ਜੇ ਐੱਫ ਆਈ ਆਰ ਦਰਜ ਹੋ ਜਾਂਦੀ ਤਾਂ ਫਿਰ ਕੋਰਟ ਦੀ ਪਰਮਿਸ਼ਨ ਦੇ ਨਾਲ ਜਿਹੜਾ ਉਹ ਬਾਹਰ ਜਾ ਸਕਦਾ ਸੀਗਾ। ਹੁਣ ਉਹਨੇ ਲੈਟਰ ਲਿਖੀ ਹੈ ਡੀ ਜੀ ਪੀ ਨੂੰ, ਲਿਖਿਆ ਉਹਨੇ ਕਿ ਮੈਂ ਆਪਣਾ ਪਾਸਪੋਰਟ ਸਬਮਿਟ ਕਰ ਰਿਹਾ, ਜਦੋਂ ਮੈਂ ਬਾਹਰ ਪਰਟੀਕੁਲਰ ਲਿਖਿਆ ਉਹਨੇ ਕਿ ਜਦੋਂ ਮੈਂ ਬਾਹਰ ਜਾਣਾ ਹੋਊਗਾ ਮੈਂ ਆਪਣੇ ਡਿਪਾਰਟਮੈਂਟ ਤੋਂ ਪਰਮਿਸ਼ਨ ਲੈ ਕੇ ਜਾਊਂਗਾ। ਇਹਦਾ ਮਤਲਬ ਉਹਨੂੰ ਸੇਵ ਇਹ ਕੀਤਾ ਜਾ ਰਿਹਾ ਕਿ ਜਿਸ ਦਿਨ ਸਮਝ ਇਹ ਹੋਇਆ ਕਿ ਉਹ ਬਾਹਰ ਕੱਢਣਾ ਉਹਨੂੰ ਇਹ ਜਾਣਾ ਹੈ, ਉਹ ਤੇ ਕੀ ਚੁੱਪ ਚੁੱਪੀ ਤੇ ਉਹਨੂੰ ਇੱਕ ਪਰਮਿਸ਼ਨ ਦੇ ਦੇਣਗੇ, ਪਾਸਪੋਰਟ ਲੈ ਕੇ ਚਲੇ ਜਾਊਗਾ। ਕੋਈ ਹਿੱਸਾ ਪੁਲਿਸ ਦਾ ਉਹਨੂੰ ਸ਼ੈਲਟਰ ਦੇ ਰਿਹਾ ਸੀ। ਬਿਲਕੁਲ, ਮੈਂ ਇੱਥੇ ਥੋੜ੍ਹੀ ਜਿਹੀ ਗੱਲ ਐਡ ਕਰਨੀ ਚਾਹੂੰਗਾ ਕਿ ਜਿਹੜੀ ਇੰਦਰਜੀਤ ਦਾ ਇਹਨਾਂ ਜ਼ਿਕਰ ਕੀਤਾ, ਦੇਖੋ ਬੜਾ ਕਲੀਅਰ ਸੀਗਾ ਜਿੱਥੇ ਜਿੱਥੇ ਰਾਜਜੀਤ ਲੱਗਦਾ ਰਿਹਾ ਇੰਦਰਜੀਤ ਉਹਦੇ ਨਾਲ ਰਿਹਾ, ਅਕਾਲੀ ਬੀਜੇਪੀ ਸਰਕਾਰ 'ਚ ਵਧੀਆ ਪੋਸਟਿੰਗਾਂ 'ਤੇ ਰਿਹਾ ਉਹ, ਫਿਰ ਕਾਂਗਰਸ ਸਰਕਾਰ ਨੇ ਵੀ ਹੁਣ ਸਾਲ ਡੇਢ ਸਾਲ ਹੋ ਚੱਲਿਆ ਉਹਨੂੰ ਵਧੀਆ ਪੋਸਟਾਂ 'ਤੇ ਰੱਖਿਆ। ਇਹ ਤਾਂ ਜੇ ਐੱਸ ਟੀ ਐੱਫ ਦੀ ਕਾਰਵਾਈ ਨਾ ਹੁੰਦੀ ਤਾਂ ਇੰਦਰਜੀਤ ਵੀ ਫੜਿਆ ਨਹੀਂ ਸੀ ਜਾਣਾ, ਔਰ ਇਹ ਸਾਰਾ ਜਿਹੜਾ ਕੇਸ ਬਾਹਰ ਨਹੀਂ ਸੀ ਆਉਣਾ, ਔਰ ਉਹਦੇ ਵਿੱਚ ਵੀ ਤੁਹਾਨੂੰ ਯਾਦ ਹੋਣਾ ਕਿ ਇੰਦਰਜੀਤ ਦਾ ਕੇਸ ਇੰਦਰਜੀਤ ਤੱਕ ਹੀ ਆ ਕੇ ਰੁਕ ਗਿਆ ਸੀਗਾ। ਉਹ ਤੋਂ ਬਾਅਦ ਐੱਸ ਟੀ ਐੱਫ ਦਾ ਚਾਰਜ ਜਿਹੜਾ ਡੀ ਜੀ ਪੀ ਨੂੰ ਦੇ ਦਿੱਤਾ, ਉਹ ਡੀ ਜੀ ਪੀ ਦਾ ਨਾਂ ਐੱਸ ਐੱਸ ਚੱਟੋਪਾਧਿਆ ਨੇ ਹਾਈ ਕੋਰਟ 'ਚ ਲਿਖਿਆ ਕਿ ਡੀ ਜੀ ਪੀ ਇਨਵੋਲਵ ਹੈਗਾ। ਔਰ ਇੱਥੇ ਮੈਂ ਇਹ ਵੀ ਕਹਿਣਾ ਚਾਹੂੰਗਾ ਕਿ ਜਿਹੜਾ ਸਭ ਤੋਂ ਵੱਡੀ ਗਲਤੀ ਜਿਹੜੀ ਕੈਪਟਨ ਅਮਰਿੰਦਰ ਸਿੰਘ ਨੇ ਕੀਤੀ ਹੈ, ਉਹ ਜਦੋਂ ਸਰਕਾਰ ਬਣੀ ਹੈ ਇਹਨਾਂ ਨੇ ਡੀ ਜੀ ਪੀ ਚੇਂਜ ਨਹੀਂ ਕੀਤਾ। ਕਿਉਂਕਿ ਡੀ ਜੀ ਪੀ ਭਾਵੇਂ ਇਮਾਨਦਾਰ ਹੋਵੇ, ਇਹ 'ਚ ਕੋਈ ਮੈਂ ਨਹੀਂ ਕਹਿੰਦਾ ਕਿ ਸੁਰੇਸ਼ ਅਰੋੜਾ ਬਹੁਤ ਕਰਪਟ ਹੈ ਜਾਂ ਮੈਂ ਇਮਾਨਦਾਰਾਂ 'ਚ ਗਿਣਦਾ ਉਹਨਾਂ ਨੂੰ, ਪਰ ਇੱਕ ਡੀ ਜੀ ਪੀ ਨੂੰ ਚੇਂਜ ਕਰਨ ਦੇ ਨਾਲ ਇੱਕ ਮੈਸੇਜ ਆਉਂਦਾ ਥੱਲੇ ਤੱਕ ਪੁਲਿਸ ਦੇ ਵਿੱਚ ਵੀ ਲੋਕਾਂ ਵਿੱਚ ਕਿ ਜਿਹੜਾ ਨਿਜ਼ਾਮ ਹੈ ਚੇਂਜ ਹੋਇਆ ਔਰ ਨਵੀਂ। ਹੁਣ ਦੇਖੋ ਉਹੀ ਸੈਟਅਪ ਜਿਹੜਾ ਅਕਾਲੀਆਂ ਦੇ ਟਾਈਮ 10 ਸਾਲ ਚੱਲਦਾ ਰਿਹਾ ਪੁਲਿਸ ਦਾ, ਉਹੀ ਸੈਟਅਪ ਹੁਣ ਚੱਲ ਰਿਹਾ, ਉਹੀ ਅਫਸਰ ਜਿਹੜੇ ਡੀ ਜੀ ਪੀ ਦੇ ਫੇਵਰੇਟ ਹੈਗੇ ਆ, ਉਹੀ ਵਧੀਆ ਪੋਸਟਾਂ ਦੇ ਉੱਤੇ ਲੱਗੇ ਹੋਏ ਆ। ਸੋ ਉਹ ਜਿਹੜਾ ਸਿਸਟਮ 'ਚ ਚੇਂਜ ਨਹੀਂ ਕੀਤਾ ਉਹਦਾ ਮਤਲਬ ਇਹ ਸੀਗਾ ਕਿ ਕਿਤੇ ਨਾ ਕਿਤੇ ਪਿੱਛੋਂ ਇਹਨਾਂ ਨੂੰ ਕੋਈ ਇੰਸਟਰਕਸ਼ਨਾਂ ਸੀਗੀਆਂ ਜਾਂ ਕੋਈ ਮਿਲੀ ਭੁਗਤ ਸੀਗੀ ਕਿ ਇਹ ਡੀ ਜੀ ਪੀ ਰਹਿਣ ਦਿਓ ਤਾਂ ਕਿ ਜਿਹੜਾ ਮੋਡਿਊਲ ਕੰਮ ਕਰ ਰਿਹਾ ਉਦਾਂ ਕੰਮ ਕਰ ਰਿਹਾ। ਸੁਦੇਸ਼ ਰੋਪੜ, ਕੀ ਤੁਹਾਨੂੰ ਸਮਝ ਨਹੀਂ ਆਈ ਕਿ ਤੁਹਾਡੀ ਸਰਕਾਰ ਆ ਗਈ ਹੈ ਕਿ ਵਿਸ਼ਵਾਸ ਹੀ ਨਹੀਂ ਹੋਇਆ ਵੀ ਆ ਗਿਆ? ਦੇਖੋ, ਮੈਂ ਨਾ ਇਹਦੇ 'ਤੇ ਹੁਣ ਦੋ ਤਿੰਨ ਗੱਲਾਂ ਆਪਣੀਆਂ ਰੱਖਣੀਆਂ ਚਾਹੂੰਗਾ। ਇੱਕ ਤਾਂ ਆਪਾਂ ਸਾਰੇ ਹੁਣ ਆਪਾਂ ਵਿਰੋਧੀ ਗੱਲਾਂ ਕਰਨ ਲੱਗੇ, ਇੱਕ ਪਾਸੇ ਤਾਂ ਆਪਾਂ ਗੱਲ ਕਰ ਰਹੇ ਸੀ ਵੀ ਪੋਲੀਟੀਕਲ ਨੈਕਸਸ ਹੈ, ਪੋਲੀਟੀਕਲੀ ਅਪੁਆਇੰਟ ਹੁੰਦੇ ਆ, ਪੋਲੀਟੀਕਲੀ ਸਾਰਾ ਕੁਝ ਹੁੰਦਾ। ਦੂਜੇ ਪਾਸੇ ਕਹਿਤਾ ਵੀ ਡੀ ਜੀ ਪੀ ਇਮਾਨਦਾਰ ਹੈ, ਪਰ ਉਹਨੂੰ ਕੰਟੀਨਿਊ ਕਿਉਂ ਕੀਤਾ? ਦੇਖੋ, ਉਹਨੂੰ ਨਹੀਂ, ਮੈਂ ਨਹੀਂ ਕਹਿ ਰਿਹਾ ਇਨਕੁਆਇਰੀ ਹੋਣੀ ਚਾਹੀਦੀ ਸੀ ਉਹਦੀ, ਜਦੋਂ ਇਨਕੁਆਇਰੀ ਜਦੋਂ ਇਨਕੁਆਇਰੀ ਕਿਉਂ ਨਹੀਂ ਹੋਈ? ਜਦੋਂ ਚੱਟੋਪਾਧਿਆ ਨੇ ਆਪਣੀ ਰਿਪੋਰਟ 'ਚ ਲਿਖਿਆ ਹਾਈ ਕੋਰਟ ਸਬਮਿਟ ਹੋਈ ਹੈ, ਆਪਾਂ ਆਪਸ 'ਚ ਬਹਿਸ ਕਰਨੀ ਨਾ, ਆਪਾਂ ਆਪਣੀ ਗੱਲ ਰੱਖਣ ਆਏ ਆ, ਤੁਸੀਂ ਰੱਖ ਲਈ, ਮੈਨੂੰ ਰੱਖਣ ਦਾ ਮੌਕਾ ਦੇ ਦਿਓ ਪਲੀਜ਼। ਤੇ ਉਹ ਉਸ 'ਚ ਹੋਇਆ ਕਿ ਵੀ ਡੀ ਜੀ ਪੀ ਇੱਕ, ਜੇ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਵਧੀਆ ਸਟੈਪ ਚੱਕਿਆ ਵੀ ਉਹ ਇੱਕ ਜਿਹੜੀ ਪਿਰਤ ਚੱਲੀ ਆਉਂਦੀ ਸੀ ਜੋ ਆਪਣੇ 'ਤੇ ਹੁਣ ਵੀ ਪਹਿਲਾਂ ਗੱਲ ਆਈ ਹੈ ਇੱਥੇ ਵੀ ਜੀ ਉਹ ਜਿਵੇਂ 90% ਕਹਿ ਗਏ ਵੀ 90% ਪੋਲੀਟੀਕਲ ਇਨਵੋਲਵਮੈਂਟ ਹੁੰਦੀ ਹੈ, ਜੇ ਉਹਨੂੰ ਉਹ ਮੌਕਾ ਦਿੱਤਾ ਵੀ ਚਲੋ ਠੀਕ ਹੈ ਸੁਰੇਸ਼ ਅਰੋੜਾ ਚੰਗਾ ਕੰਮ ਕਰਦਾ, ਉਹਨੂੰ ਮੌਕਾ ਦਿੱਤਾ ਵੀ ਠੀਕ ਹੈ ਉਹਨੂੰ ਕੰਟੀਨਿਊ ਕਰਨ ਦੀਏ। ਜਦੋਂ ਤੱਕ ਤੁਸੀਂ ਰਾਜਜੀਤ ਦੀ ਗੱਲ ਕਰਦੇ ਹੋ, ਰਾਜਜੀਤ ਜੇ ਪੋਲੀਟੀਕਲ ਇੰਟਰਫਰੈਂਸ ਹੁੰਦਾ ਰਾਜਜੀਤ ਐੱਸ ਐੱਸ ਪੀ ਨਹੀਂ ਸੀ ਲੱਗਦਾ, ਐੱਸ ਐੱਸ ਪੀ ਨੂੰ ਲਾਉਣ ਵਾਸਤੇ ਡੀ ਜੀ ਪੀ ਨੇ ਹੀ ਲਾਇਆ ਸੀ ਵੀ ਮੈਂ ਇਹ ਤੋਂ ਕੰਮ ਲੈ ਰਿਹਾ, ਮੇਰਾ ਬੰਦਾ ਇਹ ਕੰਮ ਕਰਨ ਵਾਲਾ। ਮੇਰੀ ਦੂਜੀ ਗੱਲ 'ਚ ਪੂਰੀ ਗੱਲ ਕਰ ਲੈਂਦੇ ਹੋ, ਜੇ ਉਹ ਗੱਲ ਪੋਲੀਟੀਕਲ ਇੰਟਰਫਰੈਂਸ ਦੀ ਹੁੰਦੀ ਤਾਂ ਉਹ ਸਾਡੇ ਦਸੂਹੇ ਦੀ MLA ਦਾ ਭਰਾ ਹੈ ਸਕਾ, ਜਿਹੜੀ ਸਾਬਕਾ MLA ਹੈ ਬੀਜੇਪੀ ਦੀ, ਉਹਦਾ ਸਕਾ ਭਰਾ ਹੈ, ਉਹ ਲੱਗਦਾ ਨਹੀਂ ਸੀ, ਉਹ ਇਸ ਕਰਕੇ ਲਾਇਆ ਸੀ ਵੀ ਡੀ ਜੀ ਪੀ ਕਹਿੰਦਾ ਵੀ ਠੀਕ ਹੈ। ਔਰ ਅਸੀਂ ਚਾਹੁੰਦੇ ਸੀ ਨਾਲ ਰਿਸ਼ਤੇਦਾਰ ਨਹੀਂ ਹੈਗੀ, ਹਾਂਜੀ ਕਾਂਗਰਸ ਦੇ ਵਿੱਚ ਕਿਸੇ ਨਾਲ ਰਿਸ਼ਤੇਦਾਰ ਨਹੀਂ, ਮੈਂ ਕਹਿੰਦਾ ਜੀ ਦੂਰ ਤੇੜੇ ਦੀ ਹੋ ਗਈ ਉਹਦਾ ਸਕਾ ਭਰਾ ਹੈ, ਫਿਰ ਤੁਸੀਂ ਐਂ ਕਿਉਂ ਕਹਿੰਦੇ ਜੇ ਪਾਸੇ ਕੋਲ ਚੱਲਦੇ ਹੋ ਨਾ, ਉਹ ਤਾਂ ਹੁਣ ਸਾਰੇ ਪੰਜਾਬ ਦੇ ਦੂਜੇ ਕਿਸੇ ਨਾਲ ਰਿਸ਼ਤੇਦਾਰ ਆਪਣਾ ਲਾਪੂਗਾ ਰਿਸ਼ਤੇਦਾਰ ਸਕਾ ਉਹਦਾ ਭਰਾ ਹੈ। ਔਰ ਇਸ ਕਰਕੇ ਇਹ ਜਿਹੜੀ ਗੱਲ ਸੀਗੀ ਵੀ ਇਦਾਂ ਦੀ ਕੋਈ ਗੱਲ ਨਹੀਂ ਸੀ, ਠੀਕ ਹੈ ਮੌਕਾ ਦਿੱਤਾ ਗਿਆ ਸੀ। ਡੀ ਜੀ ਪੀ ਜਿਹੜਾ ਸੁਰੇਸ਼ ਕੁਮਾਰ ਹੈ, ਸੁਰੇਸ਼ ਅਰੋੜਾ ਜੀ ਨੇ, ਉਹ ਸੌਫਟਵੇਅਰ ਬੰਦੇ ਆ, ਉਹਨਾਂ ਨੂੰ ਅਕਾਲੀ ਭਾਜਪਾ ਰੂਲ ਦੇ ਵਿੱਚ
ਉਸੇ ਤਰੀਕੇ ਨਾਲ ਸਾਰੇ ਅਪੁਆਇੰਟਮੈਂਟਾਂ ਹੋ ਰਹੀਆਂ, ਸਭ ਕੁਛ ਹੋ ਰਿਹਾ। ਇਹਦਾ ਮਤਲਬ ਇਹ ਸੀਗਾ ਕਿ ਡੀ ਜੀ ਪੀ ਵਾਜ਼ ਪਲੇਬਲ, ਉਸ ਵਕਤ ਵੀ ਉਹ ਸਾਰਾ ਕਹਿਣਾ ਮੰਨਦਾ ਰਿਹਾ, ਪੋਲੀਟੀਕਲੀ ਕੰਫਰਟੇਬਲ ਸੀਗੇ ਪੋਲੀਟੀਸ਼ੀਅਨ ਉਹਦੇ ਨਾਲ, ਇਸ ਕਰਕੇ ਉਹਨੂੰ ਕੰਟੀਨਿਊ ਕਰਾ ਗਿਆ। ਇਸ ਵਾਜ਼ ਦੀ ਓਨਲੀ ਰੀਜ਼ਨ ਕੋਈ ਐਫੀਸ਼ੀਐਂਸੀ ਵਾਲੀ ਗੱਲ 'ਚ ਕੋਈ ਨਹੀਂ, ਮੈਂ ਕਹਿੰਦਾ ਇਹਦੇ ਵਿੱਚ ਦੇਖੋ ਇੱਕ ਗੱਲ ਮੈਂ ਆਪਣੇ ਵਾਅਦਾ ਕਰਨਾ ਚਾਹੂੰਗਾ, ਜਿਹੜੇ ਸੁਰੇਸ਼ ਅਰੋੜਾ ਜੀ ਆ ਉਹ ਖਾੜਕੂ ਬਾਦ ਵੇਲੇ ਪੂਰੇ ਜ਼ੋਰ ਨਾਲ ਲੜਿਆ ਔਰ ਉਹਨਾਂ ਨੇ ਉਸ ਲੜਾਈ ਦੇ ਵਿੱਚ ਐਕਟਿਵਲੀ ਪਾਰਟਿਸਪੇਟ ਕੀਤਾ। ਇਸ ਕਰਕੇ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਉਹ ਕੋਈ ਮੈਂ ਆਪਣੇ ਵੀਰ ਤੋਂ ਕਾਂਗਰਸ ਵਾਲੇ ਵੀਰ ਤੋਂ ਪੁੱਛਣਾ ਚਾਹੁੰਦਾ ਹੈ ਵੀ ਜੇ ਕਿਸੇ 'ਤੇ ਐਲੀਗੇਸ਼ਨ ਲੱਗਦਾ ਹੈ, ਹੁਣ ਇੱਕ ਡੀ ਐਸ ਪੀ ਦੇ ਕੁੜੀ ਨੇ ਐਲੀਗੇਸ਼ਨ ਲਾਇਆ, ਇਮੀਡੀਏਟ ਡਿਸਮਿਸ ਕਰਤਿਆ ਕਿ ਡੀ ਜੀ ਪੀ ਦੀ ਇਨਕੁਆਇਰੀ ਤੱਕ ਨਹੀਂ ਹੋਣੀ ਚਾਹੀਦੀ? ਇੱਕ ਡੀ ਜੀ ਪੀ ਨੇ ਡੀ ਜੀ ਪੀ 'ਤੇ ਐਲੀਗੇਸ਼ਨ ਲਾਇਆ ਅਤੇ ਆਪਾਂ ਕਿਸੇ ਨੂੰ ਅਦਰਵਾਈਜ਼ ਵੀ ਕਲੀਨ ਚਿੱਟ ਦੇ ਦਈਏ? ਮੈਂ ਇਹ ਨਹੀਂ ਕਹਿੰਦਾ ਕਿ ਡੀ ਜੀ ਪੀ ਸਾਹਿਬ ਸੁਰੇਸ਼ ਅਰੋੜਾ ਜੀ ਬਿਲਕੁਲ ਕਰਪਟ ਹੈ ਜਾਂ ਬਹੁਤ ਹੀ ਖਰਾਬ ਨੇ, ਪਰ ਐਟਲੀਸਟ ਇੱਕ ਇਨਕੁਆਇਰੀ ਤਾਂ ਕੈਪਟਨ ਸਾਹਿਬ ਮਾਰਕ ਕਰਦੇ, ਜਦੋਂ ਰਿਪੋਰਟ ਦਿੱਤੀ ਹਾਈ ਕੋਰਟ ਦੇ ਵਿੱਚ ਉਹਦਾ ਉਹਨੂੰ ਬਦਲਿਆ ਔਰ ਡੀ ਜੀ ਪੀ ਨੂੰ ਪ੍ਰੋਟੈਕਟ ਕੀਤਾ, ਪਬਲਿਕਲੀ ਪ੍ਰੈਸ ਨੋਟ ਇਸ਼ੂ ਕਰਕੇ ਪੰਜਾਬ ਅੰਦਰ ਨਸ਼ਿਆਂ ਖਿਲਾਫ ਜੰਗ ਲੜਨ ਲਈ ਪੁਲਿਸ ਕਿੰਨੀ ਆਜ਼ਾਦ ਹੈ? ਮਾਨ ਸਿੰਘ ਜੀ, ਡੀ ਜੀ ਪੀ ਵਾਲੇ ਕੇਸ ਦੇ ਵਿੱਚ ਜਿਹੜਾ ਆਪਸ ਵਿੱਚ ਹੋਇਆ ਉਹਦੇ 'ਚ ਇਨਕੁਆਇਰੀ ਬੈਠਣੀ ਚਾਹੀਦੀ ਸੀ, ਇਹ ਗੱਲ ਵਾਰ ਵਾਰ ਉੱਠ ਰਹੀ ਹੈ। ਦੇਖੋ ਇਹਦੇ 'ਚ ਪਹਿਲਾਂ ਤਾਂ ਸਵਾਲ ਇਹ ਇਸ ਗੱਲ ਦਾ ਹੈਗਾ ਕਿ ਇੱਕ ਕਿ ਪੋਲੀਟੀਕਲੀ ਮਸਲਿਆਂ ਦੇ ਬਾਰੇ 'ਚ ਹੈ। ਡੀ ਜੀ ਪੀ ਨੇ ਪਿਛਲੀ ਵਾਰ ਪ੍ਰੈਸ ਦੇ ਵਿੱਚ ਆਇਆ, ਕੈਬਨਿਟ ਮੀਟਿੰਗ ਦੇ ਵਿੱਚ ਇੱਕ ਇਹ ਗੱਲ ਕਹੀ, ਓਪਨਲੀ ਕਹੀ ਸਭ ਨੂੰ ਕਿ ਜੀ ਜਿਹੜੇ ਡੀ ਐਸ ਪੀ ਐਸ ਐਚ ਓ ਅਤੇ ਡੀ ਐਸ ਪੀ ਲੱਗਦੇ ਨੇ ਪੋਲੀਟੀਸ਼ੀਅਨ ਲਾਉਂਦੇ ਨੇ, ਇਟ ਹੀ ਹੈਜ਼ ਗਿਵਨ ਹੀ ਹੈਜ਼ ਟੋਲਡ ਇਨ ਓਪਨ ਮੀਟਿੰਗ ਜਿੱਥੇ ਕਿ ਸਾਰੀ ਮਿਨਿਸਟਰੀ ਬੈਠੀ ਸੀ ਕਿ ਮੈਂ ਕਿਆ ਕਰਾਂ ਮੈਂ ਕਿਆ ਕਰਾਂ ਜਦ ਮੇਰੀ ਤੁਸੀਂ ਗੱਲ ਨਹੀਂ ਸੁਣਦੇ। ਉਹਦਾ ਮਤਲਬ ਹੀ ਉਹਨਾਂ ਦਾ ਇਹੀ ਸੀਗਾ ਕਿ ਕਿਉਂਕਿ ਡੀ ਜੀ ਪੀ ਨੂੰ ਤਾਂ ਪਤਾ ਵੀ ਕਿਹੜਾ ਅਫਸਰ ਕਿਹੋ ਜਿਹਾ ਹੈ, ਕਿੱਦਾਂ ਦਾ ਹੈਗਾ, ਕਿੱਦਾਂ ਦਾ ਹੈਗਾ। ਜਿਹੜੇ ਪੋਲੀਟੀਕਲ ਬੌਸਸ, ਥੋੜ੍ਹਾ ਜਿਹਾ ਰੋਕ ਰਿਹਾ ਤੁਹਾਨੂੰ, ਮੈਂ ਫਿਰ ਸਵਾਲ ਇਹ ਕੀਤਾ ਸੀਗਾ ਰਾਜੀਵ ਸਿੰਗਰ ਨੂੰ ਜਦੋਂ ਲਾਇਆ ਗਿਆ ਸੀ ਡੀ ਜੀ ਪੀ ਸਾਹਿਬ ਨੂੰ ਪਤਾ ਸੀ? ਰਾਜਜੀਤ ਨੂੰ ਜਦੋਂ ਲਾਇਆ ਸੀਗਾ, ਰਾਜਜੀਤ ਪਹਿਲਾਂ ਤੇ ਅਕਾਲੀ ਸਰਕਾਰ ਵੇਲੇ ਦਾ ਆਇਆ ਹੋਇਆ ਸੀਗਾ। ਰਾਜਜੀਤ ਹੈਜ਼ ਵਰਕਡ ਏ ਵੈਲ ਔਨ ਦੀ ਐਂਟੀ ਗੈਂਗਸਟਰ ਫਰੰਟ, ਹੀ ਹੈਜ਼ ਵਰਕਡ ਵੈਲ, ਐਸੀ ਗੱਲ ਨਹੀਂ ਹੈਗੀ। ਉਹਦਾ ਸਿਰਫ ਇਸੇ ਕਰਕੇ ਸੀਗਾ ਕਿ ਇੰਦਰਜੀਤ ਜਿਹੜਾ ਸੀਗਾ ਹੈ ਇੰਸਪੈਕਟਰ, ਉਹਦੇ ਨਾਲ ਹੀ ਘੁੰਮਦਾ ਰਿਹਾ, ਜਿੱਥੇ ਜਿੱਥੇ ਉਹ ਗਿਆ, ਤਰਨ ਤਾਰਨ ਗਿਆ, ਜਿੱਥੇ ਗਿਆ ਉਹਦੇ ਨਾਲ ਨਾਲ ਘੁੰਮਦਾ ਰਿਹਾ। ਇੰਦਰਜੀਤ ਇਹਦੇ 'ਚ ਇਨਵੋਲਵ ਹੋ ਗਿਆ, ਜਦੋਂ ਇੰਦਰਜੀਤ ਦੀ ਪੁੱਛਗਿੱਛ ਹੋਈ ਉਹਦੇ 'ਚ ਰਾਜਜੀਤ ਦਾ ਨਾਂ ਆ ਗਿਆ। ਵੀ ਜੀ ਉਹਨੂੰ ਇਹ ਕੁਐਸਚਨ ਪੁੱਛਿਆ ਗਿਆ ਕਿ ਤੂੰ ਹਮੇਸ਼ਾ ਹੀ ਤੂੰ ਇਹਨਾਂ ਦੇ ਨਾਲ ਕਿਉਂ ਰਿਹਾ, ਵਾਈ? ਜਦੋਂ ਇਹ ਇਨਵੈਸਟੀਗੇਸ਼ਨ 'ਚ ਆ ਗਈ ਉਹਨਾਂ ਨੇ ਕਿਹਾ ਜੀ ਹਾਂ ਜੀ ਮੈਂ ਜੀ ਐਸ ਐਸ ਪੀ ਨਾਲ ਰਿਹਾ ਜੀ, ਮੈਂ ਇਹ ਵੀ ਦੱਸਿਆ ਸੀਗਾ ਕਿ ਰਾਜਜੀਤ ਯਾਰ ਮੇਰੀ ਪੋਸਟਿੰਗ ਕਿਵੇਂ ਕੌਣ ਕਰਵਾਉਂਦਾ ਰਿਹਾ, ਕਿਹੜਾ ਪੋਲੀਟੀਸ਼ੀ ਕਰਵਾਉਂਦਾ ਰਿਹਾ, ਇਹ ਵੀ ਦੱਸਿਆ ਸੀ। ਤੁਸੀਂ ਉਹ ਗੱਲ ਦੱਸਦੇ ਨਹੀਂ ਪਏਗੇ? ਨਹੀਂ ਨਹੀਂ ਦੱਸ ਰਹੇ ਹੋ ਕਿਹੜੀ ਗੱਲ ਤੁਸੀਂ ਰਾਜਜੀਤ ਨੂੰ ਇਨੋਸੈਂਟ ਮੰਨਦੇ ਹੋ? ਨਹੀਂ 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 ਮੈਂ ਇਹ ਨਹੀਂ ਕਹਿੰਦਾ। ਰਾਜਜੀਤ ਦੀ ਤੁਸੀਂ ਥਾਰੋਲੀ ਇਨਕੁਆਇਰੀ ਕਰੋ, ਇਫ ਦੇਰ ਇਜ਼ ਸਮ ਰਿਕਵਰੀ ਅਫੈਕਟਡ ਫਰੋਮ ਰਜਿਸਟਰ ਕੇਸ ਅਗੇਂਸਟ ਹਿਮ, ਇਹਦੇ 'ਚ ਕਿਹੜਾ ਰੌਲੇ ਗੋਲੇ ਦੀ ਗੱਲ ਹੀ ਕੋਈ ਨਹੀਂ, ਉਹ ਇਹਨੂੰ ਜ਼ਿਆਦਾ ਲਮਕਾਉਣ ਦਾ ਗੱਲ ਹੀ ਕੋਈ ਨਹੀਂ, ਸਗੋਂ ਭੰਬਲ ਭੁੱਸਾ ਪੈਂਦਾ। ਜਿਹੜੀ ਡਿਪਾਰਟਮੈਂਟਲ ਇਨਕੁਆਇਰੀ ਵੀ ਹੈ ਉਹ ਵੀ ਕਿੰਨੇ ਸਾਲ ਦੀ ਦੱਬੀ ਬੈਠੇ, ਜਿਹੜਾ ਇਹ ਆਪਾਂ ਹੋ ਰਿਹਾ ਨਾ ਕਿ ਜੀ ਰਾਜਜੀਤ ਰਾਜਜੀਤ ਜਿਹੜਾ ਇੱਕ ਵਾਰ ਰਿਹਾ, ਤੁਸੀਂ ਜੇ ਇਹ ਗੱਲ ਹੈਗੀ ਆ ਤੁਸੀਂ ਸਿੱਧੀ ਉਹਦੀ ਡਾਇਰੈਕਟਲੀ ਉਹਦੀ ਇਨਕੁਆਇਰੀ ਕਰਕੇ ਤਾਂ ਡਾਇਰੈਕਟਲੀ ਕੇਸ ਰਜਿਸਟਰ ਕਰ ਦਿਓ ਉਹਦੇ ਖਿਲਾਫ਼, ਜੇ ਉਹਦੇ ਖਿਲਾਫ਼ ਦੋਸ਼ ਸਾਬਤ ਹੁੰਦੇ ਨੇ। ਹਰਜੀਤ ਸਿੰਘ ਗਰੇਵਾਲ, ਇਕੱਲੀ ਪੰਜਾਬ ਜਿੰਨਾ ਵੀ ਕੋਈ ਡਰੱਗ ਦਾ ਮਾਮਲਾ ਆਉਂਦਾ ਪਿਆ ਇਕੱਲੀ ਪੰਜਾਬ ਪੁਲਿਸ 'ਤੇ ਹੀ ਹੁਣ ਸਵਾਲ ਚੁੱਕੇ ਜਾ ਰਹੇ ਆ ਕਿ ਇਕੱਲੀ ਪੰਜਾਬ ਪੁਲਿਸ ਜ਼ਿੰਮੇਵਾਰ ਹੈ? ਮੇਰਾ ਸਵਾਲ ਧਿਆਨ ਨਾਲ ਸੁਣਿਓ, ਇਕੱਲੀ ਪੰਜਾਬ ਪੁਲਿਸ? ਮੈਂ ਦੱਸ ਰਿਹਾ ਨਾ, ਹਾਂ ਅਸੀਂ ਨਾ ਡਿਬੇਟ ਨੂੰ ਗਲਤ ਦਿਸ਼ਾ ਨੂੰ ਲੈ ਗਏ ਹਾਂ। ਅਸਲ 'ਚ ਇੰਡੀਵਿਜੁਅਲ ਪੁਲਿਸ ਆਫੀਸਰਸ ਦਾ ਮਸਲਾ ਨਹੀਂ ਹੈ, ਇਹ ਮਸਲਾ ਹੈਗਾ ਸਿਆਸੀ ਲੋਕਾਂ ਦਾ, ਸਮਾਜ ਦਾ ਔਰ ਪੁਲਿਸ ਪ੍ਰਸ਼ਾਸਨ ਦਾ। ਪੁਲਿਸ ਪ੍ਰਸ਼ਾਸਨ ਤਾਂ ਉਸੇ ਦਿਸ਼ਾ 'ਚ ਕੰਮ ਕਰਦਾ ਜਿੱਧਰ ਪੋਲੀਟੀਸ਼ੀਅਨ ਚਾਹੁੰਦੇ ਆ। ਮੈਂ ਅੱਜ ਇੱਕ ਗੱਲ ਕਹਿਣਾ ਕੇ ਪੀ ਜੀ, ਮੇਰੀ ਗੱਲ ਮੈਂ ਦਰਸ਼ਕਾਂ ਨੂੰ ਵੀ ਤੁਹਾਡੇ ਮਾਧਿਅਮ ਨਾਲ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਅੰਦਰ ਪੰਜਾਬ ਪੁਲਿਸ ਬਹੁਤ ਸਖਸ਼ਮ ਆ, ਉਹਨੂੰ ਫਰੀ ਹੈਂਡ ਦੇ ਦਿਓ, ਉਹਦੀਆਂ ਨਿਯੁਕਤੀਆਂ ਯੋਗਤਾ ਦੇ ਹਿਸਾਬ ਨਾਲ ਕਰੋ ਔਰ ਉਹਦੇ 'ਚ ਸਿਆਸੀ ਦਖਲ ਅੰਦਾਜ਼ੀ ਉਹਦੇ ਡੇ ਟੂ ਡੇ ਅਫੇਅਰ 'ਚ ਉਹਨਾਂ ਦੀਆਂ ਨਿਯੁਕਤੀਆਂ ਬੰਦ ਕਰੋ ਔਰ ਉਹਨਾਂ ਨੂੰ ਤਨਖਾਹ 'ਚ ਗੁਜ਼ਾਰਾ ਕਰਨਾ ਸਿਖਾ ਦਿਓ, ਇੱਕ ਮਹੀਨੇ 'ਚ ਨਸ਼ੇ ਖਤਮ ਹੋ ਜਾਣਗੇ। ਵੈਲਕਮ ਕਰਦਾ ਹਰਜੀਤ ਸਿੰਘ ਗਰੇਵਾਲ, ਇਹ ਉਦੋਂ ਹੀ ਕਿਉਂ ਗੱਲਾਂ ਤੁਹਾਨੂੰ ਚੇਤੇ ਆਉਂਦੀਆਂ ਤੁਸੀਂ ਵਿਰੋਧ ਵਿੱਚ ਆ ਜਾਂਦੇ ਜਦੋਂ ਤੁਸੀਂ ਸਰਕਾਰ ਵਿੱਚ ਹੁੰਦੇ ਹੋ? ਤੁਹਾਨੂੰ ਯਾਦ, ਜਦੋਂ ਸਰਕਾਰ ਸੀ ਤੁਹਾਨੂੰ ਯਾਦ ਹੋਣਾ, ਮੈਂ ਤਾਂ ਉਦੋਂ ਵੀ ਬੋਲਦਾ ਰਿਹਾ। ਤੁਹਾਡੀ ਸੁਣੀ ਕਿਸੇ ਨੇ ਨਹੀਂ?
ਸੁਣ ਨਾ ਸੁਣ ਸਾਡਾ ਡੈਮੋਕ੍ਰੇਸੀ ਹੈ, ਸਾਡਾ ਕੰਮ ਹੈ ਕਹਿਣਾ, ਲੋਕਾਂ ਦੀ ਗੱਲ ਅਸੀਂ ਕਰਨੀ ਹੈ, ਅਸੀਂ ਰਾਜਨੀਤੀ 'ਚ ਇਸ ਕਰਕੇ ਤਾਂ ਨਹੀਂ ਹੈ। ਮੈਂ ਤਾਂ ਘੱਟੋ ਘੱਟ ਇਹ ਕਹਿ ਸਕਦਾ ਕਿ ਮੈਂ ਇੱਕ ਮਿਸ਼ਨ ਲਈ ਪੋਲੀਟਿਕਸ 'ਚ ਹਾਂ, ਆਹ ਬਾਕੀ ਕੰਮਾਂ ਲਈ MLA MP ਬਣਨ ਲਈ ਨਹੀਂ, ਉਹ ਠੀਕ ਆ, ਉਹ ਤਾਂ ਨਾਲ ਵੈਸੇ ਹੀ ਲੋਕ ਬਣ ਜਾਂਦੇ ਆ। ਅਤੇ ਇਸ ਕਰਕੇ ਮੈਂ ਸਿੱਧੀ ਗੱਲ ਕਹਿਣੀ ਚਾਹੁੰਦਾ ਕਿ ਪੁਲਿਸ ਅਫਸਰਾਂ ਨੂੰ ਇੰਡੀਵਿਜੁਅਲੀ ਜਿਹੜਾ ਕੋਈ ਗਲਤ ਆ ਉਹਦੇ 'ਤੇ ਕਾਰਵਾਈ ਹੋਵੇ, ਜਿਹਨੇ ਨਹੀਂ ਗਲਤੀ ਕੀਤੀ ਉਹਨੂੰ ਪਰੇਸ਼ਾਨ ਵੀ ਨਾ ਕੀਤਾ ਜਾਵੇ। ਜਿਸ ਤਰ੍ਹਾਂ ਹੁਣ ਨਿਕਲਿਆ ਆ ਸਾਰਾ ਮੀਡੀਆ ਟ੍ਰਾਇਲ ਹੋ ਰਿਹਾ ਉਸਦਾ, ਰਾਜਜੀਤ ਦਾ, ਬਈ ਇੱਕ ਮੀਡੀਆ ਵਾਲੇ ਨੇ ਗੱਲ ਚੱਕ ਲਈ ਔਰ ਉਹਨੂੰ ਚੱਕ ਕੇ ਉਹਨੇ ਉਹ ਕਹਿ ਰਿਹਾ ਭਾਈ ਮੈਂ ਤਾਂ ਡਿਊਟੀ 'ਤੇ ਹਾਂ, ਜਦੋਂ ਮੈਨੂੰ ਕਹੋ ਮੈਂ ਹਾਜ਼ਰ ਹਾਂ, ਤੁਹਾਡੇ ਕੋਲ ਬੁਲਾ ਲਓ ਮੈਨੂੰ। ਤੇ ਇਸ ਤਰ੍ਹਾਂ ਕਰਨਾ ਔਰ ਇਹ ਸਾਰਾ ਕਿਉਂ ਪ੍ਰਸ਼ਾਸਨ ਚ ਹੋ ਰਿਹਾ, ਇਹਦੀ ਜਾਂਚ ਹੋਣੀ ਚਾਹੀਦੀ ਹੈ। ਸਰਕਾਰ 'ਚ ਕਿਹੜੇ ਲੋਕ ਨੇ ਜਿਹੜੇ ਇਸ ਤਰ੍ਹਾਂ ਦੀਆਂ ਐਕਟਾਂ ਕਰਦੇ ਆ? ਮੀਡੀਆ ਦੇ ਕਹਿਣ ਤੇ ਸਰਕਾਰ ਚੱਲਦੀ ਆ, ਕੋਈ ਪ੍ਰੈਸ਼ਰ ਆ, ਇਹ ਕਿਉਂ ਹੋ ਰਿਹਾ, ਕਿਉਂ ਪੈ ਰਿਹਾ? ਮੈਂ ਤੁਹਾਨੂੰ ਦੱਸਿਆ ਵੀ ਪੁਲਿਸ ਦੇ ਡਿਬੇਟ ਬੰਦ ਕਰਦੀ ਆ, ਪ੍ਰੈਸ਼ਰ ਨਾ ਪਾਈਏ ਸਰਕਾਰ ਤੇ। ਇੱਕ ਮਿੰਟ ਡਿਬੇਟ ਬੰਦ ਨਾ ਕਰੋ, ਡਿਬੇਟ ਤੁਹਾਡੀ ਡਿਬੇਟ ਨਾਲ ਹੀ ਹੱਲ ਨਿਕਲੂ। ਇਹ ਜਿਹੜੇ ਲੋਕ ਆਤੰਕਵਾਦ ਦੇ ਖਿਲਾਫ ਲੜੇ, ਇੱਕ ਗਰੁੱਪ ਉਹ ਹੋ ਗਿਆ, ਦੂਸਰਾ ਜਿਨ੍ਹਾਂ ਨੇ ਆਤੰਕਵਾਦ ਦੇ ਖਿਲਾਫ ਪੁਲਿਸ ਦੇ ਅੰਦਰ ਸੰਘਰਸ਼ ਨਹੀਂ ਕੀਤਾ, ਉਹ ਇਸ ਤਰ੍ਹਾਂ ਕਰਕੇ ਇਹਨਾਂ ਦੀ ਆਪਸ ਵਿੱਚ ਡਿਵਾਈਡ ਹੋ ਗਿਆ। ਕੀ ਤੁਸੀਂ ਪੰਜਾਬ ਪੁਲਿਸ ਨੂੰ ਕਮਜ਼ੋਰ ਕਰਨ ਦੇ ਲਈ ਉਹਨਾਂ ਵਿੱਚ ਪਾੜਾ ਪਾ ਰਹੇ ਹੋ? ਇਹ ਬਿਲਕੁਲ ਨਿਰਾਧਾਰ ਗੱਲ ਹੈ, ਕੋਈ ਕਿਸੇ ਕਿਸਮ ਦਾ ਪਾੜਾ ਨਹੀਂ ਪਾਇਆ ਜਾ ਰਿਹਾ। ਇਹ ਅਸੀਂ ਇਹ ਕਾਂਗਰਸ ਗਵਰਨਮੈਂਟ ਦੀ ਸੀ ਜਿਹਨੇ ਉਸ ਟਾਈਮ ਦੇ ਉੱਤੇ ਅੱਤਵਾਦ ਖਤਮ ਕੀਤਾ ਸੀ ਔਰ ਅੱਤਵਾਦ ਦੇ ਖਿਲਾਫ਼ ਡਟ ਕੇ ਲੜਾਈ ਲਈ ਸੀ, ਔਰ ਇਸ ਫਰੰਟ ਦੇ ਉੱਤੇ ਵੀ ਇਹੀ ਕਾਂਗਰਸ ਗਵਰਨਮੈਂਟ ਹੈ ਜਿਹੜੀ ਲੜ ਰਹੀ ਹੈ, ਅਤੇ ਇਹਦੇ 'ਤੇ ਤੁਹਾਨੂੰ ਕਾਬੂ ਕਰਕੇ ਦਿਖਾਊਗੀ। ਪਰ ਉਹਦਾ ਇੱਕ ਪੱਖ ਹੈ ਇਹ ਵੀ ਉਹਦੇ 'ਤੇ ਨਸ਼ੇ ਦੀ ਚੇਨ ਟੁੱਟ ਗਈ ਜਾਂ ਤੋੜ ਦਿੱਤੀ ਜਾਂ ਤੋੜ ਦਿੱਤੀ ਜਾਊਗੀ, ਇਹ ਗੱਲਾਂ ਸਾਡੀਆਂ ਚੱਲੀ ਜਾਣੀਆਂ ਨੇ। ਪਰ ਅਸਲ ਗੱਲ ਕੀ ਹੈਗੀ ਹੈ, ਜਿਸ ਮੁੱਦੇ ਦੇ ਉੱਤੇ ਸਾਨੂੰ ਆਉਣਾ ਚਾਹੀਦਾ ਉਸ ਮੁੱਦੇ 'ਤੇ ਕੋਈ ਆਉਣਾ ਹੀ ਨਹੀਂ ਚਾਹੁੰਦਾ। ਅਸਲ ਮੁੱਦਾ ਤਾਂ ਇਹ ਹੈ ਵੀ ਸਾਡੀ ਹੁਣ ਡਿਊਟੀ ਤਾਂ ਇਹ ਬਣਦੀ ਆ ਸਾਰੇ ਸਮਾਜ ਦੀ ਵਿੱਚ ਹੀ, ਪ੍ਰੈਸ ਦੀ ਵੀ, ਸਾਡੇ ਪੋਲੀਟੀਸ਼ੀਅਨਾਂ ਦੀ ਵੀ, ਸਾਰੀਆਂ ਸਿਆਸੀ ਪਾਰਟੀਆਂ ਦੀ ਵੀ, ਅਸੀਂ ਜਿਹੜੇ ਕੋਈ ਇਸ ਲੱਤ 'ਤੇ ਪਿਛਲੇ ਸਾਲਾਂ ਦੇ ਵਿੱਚ ਲੱਗ ਗਏ ਉਹਨਾਂ ਨੂੰ ਅਸੀਂ ਆਈਡੈਂਟੀਫਾਈ ਕਰੀਏ, ਆਈਡੈਂਟੀਫਾਈ ਕਰਕੇ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰਾਂ 'ਚ ਲੈ ਕੇ ਜਾਈਏ, ਠੀਕ ਹੈ? ਉਸ ਵੱਲ ਰੋਪੜ ਸਰਕਾਰ ਵੱਲੋਂ ਕੋਸ਼ਿਸ਼ ਕਰ ਰਹੀ ਹੈ। ਹਾਂਜੀ, ਤੁਸੀਂ ਸਾਰੇ ਇਹਨਾਂ ਇਸ ਤਰੀਕੇ ਨਾਲ ਇਸ ਇਸ਼ੂ ਨੂੰ ਲੈ ਕੇ ਜਾ ਰਹੇ ਹੋ ਕਿ ਸਮਾਜ ਉਹ ਸਾਰਾ ਕੁਝ ਕਰੇ, ਤੁਸੀਂ ਐਂ ਬੰਤਰ ਬਣਾ ਰਹੇ ਹੋ ਵੀ ਸਮਾਜ ਨੇ ਕਰਨਾ, ਸਮਾਜ ਨੇ ਵਿਗਾੜ ਦਿੱਤਾ। ਸੁਦੇਵ ਸਿੰਘ ਰੋਪੜ, ਤੁਸੀਂ ਨਸ਼ਿਆਂ ਦੀ ਸਪਲਾਈ ਤੋੜੋ ਨਾ, ਨਸ਼ਿਆਂ ਦੇ ਮਗਰ ਮੱਛ ਜਿਹੜੇ ਉਹਨਾਂ ਨੂੰ ਫੜ ਕੇ ਅੱਗੇ ਰੱਖੋ ਨਾ, ਤੇ ਲੋਕ ਤੁਹਾਡੇ ਨਾਲ ਤੁਰ ਪੈਣਗੇ। ਤੁਸੀਂ ਤਾਂ ਕਹਿੰਦੇ ਆ ਵੀ ਅਸੀਂ ਦੱਸ ਦਈਏ, ਅਸੀਂ ਪਹਿਲਾਂ ਬਹੁਤ ਕੁਝ ਕਿਹਾ ਸੀਗਾ, ਹੁਣ ਅਸੀਂ ਕਰ ਨਹੀਂ ਸਕਦੇ, ਤੁਸੀਂ ਨਾਕਾਮੀ 'ਚ ਪਾਉਣ ਲਈ ਸਮਾਜ 'ਤੇ ਸੱਟ ਰਹੇ। ਕੋਈ ਨਾਕਾਮੀ ਨਹੀਂ, ਅਸੀਂ ਤਾਂ ਦੇਖੋ ਗੱਲ ਇਹ ਹੈਗਾ, ਐਕਸ਼ਨ ਲਿੱਤਾ ਔਰ ਜੇ ਕਿਹੜਾ ਵੱਡਾ ਮਗਰ ਮੱਛ ਫੜ ਕੇ ਜਨਤਾ ਅੱਗੇ ਰੱਖਿਆ, ਦੱਸੋ ਮੈਨੂੰ। ਦੇਖੋ ਜੇ ਕੋਈ ਦਾ ਨਾਮ ਦੱਸ ਦਿਓ ਮੈਨੂੰ। ਦੇਖੋ ਗੱਲ ਇਹ ਆ, ਮਗਰ ਮੱਛ ਜੇ ਕੋਈ, ਤੁਸੀਂ ਪਹਿਲਾਂ ਬਹੁਤ ਕੁਝ ਕਹਿੰਦੇ, ਹੁਣ ਤੁਸੀਂ ਕਹਿੰਦੇ ਸਾਰਾ ਕੋਈ ਈਡੀ CBI ਕੋਲੇ ਆ, ਅਸੀਂ ਕੀ ਕਰੀਏ? ਨਹੀਂ, ਦੇਖੋ ਜਿਹੜੇ ਗੱਲ ਦੀ ਤੁਸੀਂ ਗੱਲ ਕਰਦੇ ਹੋਗੇ, ਜੇ ਕੋਈ ਮਗਰਮੱਛ ਜਿਹੜੇ ਵੀ ਨੇ ਉਹ ਸਾਰੇ ਅੰਦਰ ਹੋਣੇ ਨੇ, ਰਹਿਣਾ ਕੋਈ ਨਹੀਂ। ਪਹਿਲਾਂ ਤਾਂ ਲੋਕ ਕਹਿੰਦੇ ਸੀਗੇ ਤੁਸੀਂ ਉਸ ਤੇ ਸੌਫਟ ਹੈ, ਹੁਣ ਜੇ ਕੋਲੇ ਵਾਲੀ ਤੇ ਪਰਚਾ ਦਿੱਤਾ ਨਹੀਂ ਤੁਹਾਡੇ ਬਿਜ਼ਨਸ ਨੇ ਦਿੱਤਾ ਯਾਦ ਹੋਣਾ ਹੈ। ਇਲੈਕਸ਼ਨ ਦੇ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਨੇ ਵੀ ਔਰ ਤੁਹਾਡੇ ਸਾਰੇ ਪ੍ਰਤਾਪ ਸਿੰਘ ਬਾਜਵੇ ਨੇ ਵੀ ਔਰ ਜਿੰਨੇ ਹੋਰ ਲੀਡਰ ਨੇ, ਸਾਰਿਆਂ ਦਾ ਮੈਂ ਹੁਣ ਸਾਰਿਆਂ ਦਾ ਨਾਂ ਨਹੀਂ ਲੈਂਦਾ, ਸਾਰਿਆਂ ਨੇ ਕਿਹਾ ਸੀਗਾ ਬਿਕਰ ਸਿੰਘ ਮਜੀਠੀਆ ਡਰੱਗਸ ਵਿੱਚ ਇਨਵੋਲਵ ਆ, ਉਹਨੂੰ ਕਾਲਰ ਤੋਂ ਫੜ ਕੇ ਅਸੀਂ ਜੇਲ੍ਹ 'ਚ ਲੈ ਕੇ ਜਾਊਂਗੇ, ਠੀਕ ਹੈ ਨਾ? ਮੈਨੂੰ ਦੱਸੋ ਵੀ ਉਹਦਾ ਨਾਂ ਆਉਣ ਦੇ ਬਾਵਜੂਦ ਵੀ ਪੰਜਾਬ ਸਰਕਾਰ ਨੇ ਕੀ ਕੀਤਾ? ਜਿਹੜਾ ਉਹਦਾ ਮਾਮਲਾ ED ਕੋਲ ਹੈਗਾ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਔਰ ED ਦੇ ਵਿੱਚ ਡਰੱਗ ਦਾ ਮਾਮਲਾ ਟ੍ਰੇਸ ਕਰ ਰਹੀ ਹੈ। ਮੈਨੂੰ ਸਮਝਾ ਦਿਓ ਪਹਿਲਾਂ। ਦੇਖੋ ਉਹ ਇੱਕ ED ਡਰੱਗ ਦਾ ਮਾਮਲਾ ਟ੍ਰੇਸ ਕਰ ਰਹੀ ਹੈ, ਮਨੀ ਲਾਂਡਰਿੰਗ ਦਾ ਕਰ ਰਹੀ ਹੈ, ਉਹ ਮਨੀ ਲਾਂਡਰਿੰਗ ਕਰ ਰਹੀ ਹੈ, ਗੁੰਮਰਾਹ ਤੋਂ ਕਰਦੇ ਹੋ, ਅਸੀਂ ਕੋਈ ਗੁੰਮਰਾਹ ਨਹੀਂ ਕਰ ਰਹੇ, ਅਸੀਂ ਅੱਜ ਕੱਲ੍ਹ ਬਿਲਕੁਲ ਤੁਸੀਂ ED ਕਹਿ ਕੇ ਗੁੰਮਰਾਹ ਕਰਦੇ ਹੋ? ਨਹੀਂ ਨਹੀਂ, ਕੋਈ ਐਸੀ ਗੱਲ ਨਹੀਂ, ਦੱਸੋ ਤੁਸੀਂ ਕੀ ਕਾਰਵਾਈ ਕਰ ਰਹੇ ਹੋ? ਅਸੀਂ ਤਾਂ ਦੇਖੋ ਜਿਹੜੀ ਕਾਰਵਾਈ ਜੋ STFB ਬਣਾਈ ਹੈ, ਨਸ਼ੇ ਫੜੇ ਵੀ ਨੇ ਔਰ ਇਸ ਵੇਲੇ ਸਭ ਤੋਂ ਵੱਧ ਫੜੇ ਗਏ ਨੇ, ਸਿਆਸਤ ਇਨਵੋਲਵ ਨਹੀਂ ਹੈਗੀ ਇਹਨਾਂ ਚੀਜ਼ਾਂ ਦੇ ਵਿੱਚ, ਕਲੀਅਰ ਕਰ ਦਿਓ ਨਾ। ਦੇਖੋ ਗੱਲ ਇਹ ਹੈ ਵੀ ਕੋਈ ਸਿਆਸਤ ਨਹੀਂ ਇਨਵੋਲਵ, ਜਿਹੜਾ ਕੈਪਟਨ ਅਮਰਿੰਦਰ ਸਿੰਘ ਆ ਬਿਨਾਂ ਉਸ ਤੋਂ ਡੇਟ ਚੇਂਜ ਕੋ ਕੇ ਲੱਗੇ ਨੇ, ਉਹ ਬੜੇ ਕਲੀਅਰ ਹੈ ਇਸ ਪੱਖੋਂ, ਸਿਆਸਤ ਨੂੰ ਕਲੀਨ ਚਿੱਟ ਹੈ ਕਿਉਂਕਿ ਕਲੀਨ ਚਿੱਟ ਤੁਸੀਂ ਵੀ ਦਿੱਤੀ ਹੈ। ਮੈਂ ਸੁਖਦੇਵ ਜੀ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਜਿਹੜੇ ED 'ਚ ਤੁਸੀਂ ਦੱਸਿਓ ਨਾ, ਕੁਝ ਪੁੱਛੀਏ ਆਇਓ? ਨਹੀਂ ਨਹੀਂ, ਤੁਸੀਂ ਵੀ ਕੁਝ ਦੱਸ ਦਿਓ, ਸਰਕਾਰ ਥੋੜੀ ਆ ਉਹਦੀ, ਸਰਕਾਰ ਉਹਨਾਂ ਦੀ ਵੀ ਰਿਸਪੌਂਸਿਬਿਲਟੀ ਹੈ, ਉਹਨਾਂ ਦੀ ਵੀ ਰਿਸਪੌਂਸਿਬਿਲਟੀ ਹੈ, ਜਵਾਬ ਪੋਲੀਸ਼ਨ ਪਾਰਟੀ ਨੇ, ਉਹਨਾਂ ਦੀ ਵੀ ਰਿਸਪੌਂਸਿਬਿਲਟੀ ਹੈ, ਪੁਲਿਸ ਨੂੰ ਦੇ ਦਿਓ, ਕੋਈ ਕਰਨ ਨਹੀਂ ਦੇਦੋ, ਪੁਲਿਸ ਤੁਸੀਂ ਦਿੱਲੀ 'ਚ ਮੰਗੀਆਂ ਨੇ, ਇੱਥੇ ਮੰਗਣੇ ਸ਼ੁਰੂ ਕਰਤੇ। ਦੇਖੋ ਸੁਖਦੇਵ ਜੀ, ਤੁਸੀਂ ਗੱਲ ਕਰਦੇ ਹੋ ED ਦੀ ਗੱਲ ਕਰਦੇ ਹੋ, ED ਜਿਹੜੀ 35 ਲੱਖ ਦੀ ਟ੍ਰਾਂਜੈਕਸ਼ਨ ਆਈ ਹੈ, ਜਿਹੜੀ STF ਦੀ ਰਿਪੋਰਟ 'ਚ ਵੀ ਹੈ, ਉਹ ਡਰੱਗ ਡੀਲਰਸ ਤੋਂ ਆਈ ਹੈ, ਹੋਰ ਤੁਹਾਨੂੰ ਕੀ ਚਾਹੀਦਾ? ED ਦੀ ਰਿਪੋਰਟ ਹੀ STF ਦੀ ਰਿਪੋਰਟ ਹੈ, ਜਿੱਥੇ ਐਕਸ਼ਨ ਟੇਕਨ ਰਿਪੋਰਟ ਦੀ ਵੇਟ ਕਰ ਰਹੀ ਹੈ ਉਹਦੇ ਵੱਲ ਹਾਈ ਕੋਰਟ, ਤੁਸੀਂ ਅੱਜ ਤੱਕ ਐਕਸ਼ਨ ਨਹੀਂ ਲਿੱਤਾ, 4 ਹਫ਼ਤਿਆਂ ਦੀ ਸਹੁੰ ਖਾਣ ਵਾਲਿਆਂ ਨੂੰ 4 ਮਹੀਨੇ ਹੋ ਗਏ ਆਨਰੇਬਲ ਹਾਈ ਕੋਰਟ 'ਚ, ਇੱਕ ਵੀ FIR ਤੁਸੀਂ ਦਰਜ ਕਰੀ ਹੋਵੇ ਇਸ ਰਿਪੋਰਟ ਤੋਂ ਬਾਅਦ, ਐਕਸ਼ਨ ਦਿਖਾਇਆ ਹੋਵੇ, ਇੱਕ ਵੀ ਗਵਾਹ ਬੁਲਾਇਆ ਹੋਵੇ, ਇੱਕ ਵੀ ਕਿਸੇ
ਵਿਕਰਮ ਸਿੰਘ ਵਿਕਰਮਜੀਤ ਸਿੰਘ ਮਜੀਠੀਆ ਦਾ ਨਾਮ ਈਡੀ ਦੇ 35 ਲੱਖ ਰੁਪਏ ਆਏ ਆ। ਅੱਛਾ 35 ਲੱਖ ਰੁਪਏ ਆਏ ਆ ਐਫਟੀਐਫ ਦੀ ਰਿਪੋਰਟ ਜਿਹੜੀ ਨਵਜੋਤ ਸਿੰਘ ਸਿੱਧੂ ਲਈ ਮੰਗਦੇ ਨੇ। ਮੈਂ ਤੁਸੀਂ ਮਾਫੀ ਤੋਂ ਮੰਗ ਲਈ ਉਹ ਤੋਂ। ਚਲੋ ਮੈਂ ਹੁਣ ਉਹਦਾ ਜਵਾਬ ਵੀ ਦਿੰਦਾ, ਉਹ ਵੀ ਸੁਣ ਲਿਓ। ਚਲੋ ਤੁਸੀਂ ਜਵਾਬ ਦਿਓ, ਮੈਂ ਇਹਨਾਂ ਤੋਂ ਪੁੱਛਣਾ। ਹਾਂ ਉਹਦਾ ਜਵਾਬ ਵੀ ਦਿੰਦਾ, ਨਹੀਂ ਉਹਦਾ ਜਵਾਬ ਵੀ ਦਿੰਦਾ ਮੈਂ। ਦੇਖੋ ਅਰਵਿੰਦ ਕੇਜਰੀਵਾਲ ਜੀ ਨੇ ਆਪਣੇ ਲੀਗਲ ਇਸ਼ੂਸ ਨੂੰ ਲੈ ਕੇ ਉਹ ਸਟੈਪ ਚੱਕਿਆ, ਪਰ ਕੀ ਉਹ ਮਾਫੀ ਮੰਗਣ ਤੋਂ ਬਾਅਦ ਉਹ ਸਾਰੇ ਨਿਰਦੋਸ਼ਾਂ ਵੀ ਦੋਗੇ? ਕੀ ਤੁਸੀਂ ਉਹਨਾਂ ਖਿਲਾਫ ਐਕਸ਼ਨ ਨਹੀਂ ਕਰੋਗੇ? ਕੀ ਐਫਟੀਐਫ ਦੀ ਰਿਪੋਰਟ ਤੇ ਐਕਸ਼ਨ ਨਹੀਂ ਲਓਗੇ? ਕੀ 35 ਲੱਖ ਆਪਣੀ ਜ਼ਿੰਮੇਵਾਰੀ ਮਾਫੀ ਮੰਗੀ ਤੁਸੀਂ ਇਹਨਾਂ ਨਾਲ ਸਰੈਂਡਰ ਕਰਤਾ? ਨਹੀਂ, ਅਸੀਂ ਬਿਲਕੁਲ ਸਰੈਂਡਰ ਨਹੀਂ ਕੀਤਾ। ਅਸੀਂ ਤਾਂ ਜਿਸ ਦਿਨ ਦੇਖੋ ਗੱਲ ਇੱਕ ਹੈ, ਥੋੜਾ ਕਹਿਣ ਦਾ ਮਤਲਬ ਇਹੀ ਹੈ, ਉਹ ਤੁਹਾਡੇ ਕਹਿਣ ਦਾ ਮਤਲਬ ਦੀ ਗੱਲ ਨੂੰ ਛੱਡੋ, ਸਾਡੇ ਕਹਿਣ ਦਾ ਮਤਲਬ ਇਹ ਹੈ ਵੀ ਜਿਸ ਟੀਮ ਦੇ ਉਹ ਹੋਇਆ, ਉਹ ਚਾਹੇ ਉਹ ਵਿਕਰਮ ਸਿੰਘ ਮਜੀਠੀਆ ਹੋਵੇ ਚਾਹੇ ਕੋਈ ਹੋਰ ਹੋਵੇ, ਕਿਉਂਕਿ ਅਸੀਂ ਕਿਸੇ ਪਾਰਟੀਕੁਲਰ ਬੰਦੇ ਦੀ ਉਹ ਨਹੀਂ ਗੱਲ ਕਰਦੇ, ਉਹ ਫੜ ਕੇ ਅੰਦਰ ਹੋਊਗਾ ਜਿਹਦਾ ਵੀ ਉਹਦੇ ਵਿੱਚ ਐਕਸ਼ਨ। ਕਿਉਂ ਨਹੀਂ ਲਿਆ ਐਕਸ਼ਨ ਟੇਕਨ ਰਿਪੋਰਟ ਮੰਗ ਰਹੀ ਹੈ ਹਾਈਕੋਰਟ? ਐਕਸ਼ਨ ਟੇਕਨ ਰਿਪੋਰਟ ਮੰਗ ਰਹੀ ਹੈ, ਐਕਸ਼ਨ ਵੀ ਨਹੀਂ ਹੋ ਰਿਹਾ। ਹੋ ਜਾਣੀ ਹੈ ਬ੍ਰੇਕ ਤੋਂ ਵਾਪਸ, ਹੋ ਜਾਣੀ ਹੈ। ਇਹ ਹੈਗਾ ਕਿ ਜਦੋਂ ਪੋਲੀਟੀਕਲ ਲੋਕਾਂ ਦੇ ਹੱਥ ਪੰਜਾਬ ਪੁਲਿਸ ਕੰਮ ਕਰਦੀ ਪਈ ਹੈਗੀ ਹੈ, ਤੇ ਫਿਰ ਉਹ ਪੁਲਿਸ ਹੈ ਜਿਹੜੀ ਪੋਲੀਟੀਸ਼ੀਅਨਾਂ ਤੇ ਕਾਰਵਾਈ ਕਰੇਗੀ ਕੀ? ਮੈਂ ਸਵਾਲ ਇਹ ਵੀ ਹੈਗਾ, ਨਸ਼ਾ ਤੇ ਖਾਕੀ ਕਮਜ਼ੋਰ ਕਿਉਂ? ਬ੍ਰੇਕ ਤੋਂ ਵਾਪਸ ਆ ਰਿਹਾ। ਪੰਜਾਬ ਅੰਦਰ ਨਸ਼ਿਆਂ ਖਿਲਾਫ਼ ਜੰਗ ਲੜਨ ਲਈ ਪੁਲਿਸ ਕੀ ਨਹੀਂ ਜਾਵੇਗਾ? ਮਾਨ ਸਿੰਘ ਜੀ, ਬ੍ਰੇਕ ਵਿੱਚ ਤੁਸੀਂ ਗੱਲ ਕਰ ਰਹੇ ਸੀ, ਮੇਰੀ ਕੋਸ਼ਿਸ਼ ਹੁੰਦੀ ਹੈ ਬ੍ਰੇਕ ਵਾਲੀਆਂ ਗੱਲਾਂ ਵੀ ਮੈਂ ਸਾਹਮਣੇ ਕਰ ਦਿੰਦਾ ਹੁੰਦਾ। ਤੁਸੀਂ ਕਹਿ ਰਹੇ ਹੋ ਵੀ ਇਹਨੂੰ ਪ੍ਰੀਵੈਂਟ ਕਿਵੇਂ ਕੀਤਾ ਜਾਵੇ, ਰੋਕਿਆ ਕਿਵੇਂ ਜਾਵੇ, ਨੌਜਵਾਨ ਸਾਡੇ ਹੀ ਹੈ? ਤੁਹਾਡੀ ਗੱਲ ਬਿਲਕੁਲ ਠੀਕ ਹੈ, ਮੈਂ ਤੁਹਾਡੇ ਨਾਲ ਸਹਿਮਤ ਹਾਂ, ਪਰ ਸਵਾਲ ਇਹ ਹੈਗਾ ਕਿ ਜਿਹੜੇ ਲੋਕ ਕਹਿੰਦੇ ਆ ਕਿ ਅਸੀਂ ਪੰਜਾਬ ਪੁਲਿਸ ਦੇ ਨਾਲ ਖੜਨਾ ਚਾਹੁੰਦੇ ਹਾਂ, ਉਹਨਾਂ ਦੀ ਮਦਦ ਕਰਨਾ ਚਾਹੁੰਦੇ ਹੋ, ਉਹਨਾਂ ਨੂੰ ਵੀ ਸ਼ੈਲਟਰ ਚਾਹੀਦਾ, ਕਿਸੇ ਨਾ ਕਿਸੇ ਦਾ ਸੁਰੱਖਿਆ ਚਾਹੀਦੀ ਹੈ, ਉਹ ਕੀ ਕਰਨ ਦੱਸੋ? ਨਹੀਂ ਨਹੀਂ, ਜਿਹੜੇ ਦੇਖੋ ਇੱਕ ਇੱਕ ਬੜੀ ਹੈਗੀ ਹੈ ਲੀਗਲ ਮੈਟਰ ਦੇ ਵਿੱਚ, ਕਿ ਕੋਈ ਵੀ ਅਗਰ ਤੁਹਾਨੂੰ ਇਸ ਗੱਲ ਦਾ ਕੋਈ ਤੁਹਾਡਾ ਸੋਰਸ ਹੈਗਾ, ਸਾਡੇ ਸੋਰਸ ਹੁੰਦੇ ਨੇ, ਉਹ ਦੱਸਦੇ ਨੇ ਆ ਕਿੱਥੇ ਹੈਗੇ, ਦਿਸ ਨੇਮ ਇਜ਼ ਨੋਟ ਟੂ ਬੀ ਡਿਸਕਲੋਜ਼, ਇਸ ਕਰਕੇ ਉਹਨਾਂ ਦਾ ਪ੍ਰੋਟੈਕਸ਼ਨ ਵੈਸੇ ਹੀ ਹੋ ਜਾਂਦੀ ਹੈ, ਕਿਉਂਕਿ ਉਹਦਾ ਨਾਂ ਨਹੀਂ ਅਸੀਂ ਡਿਸਕਲੋਜ਼ ਕਰਦੇ ਵੀ ਕਿ ਕੌਣ ਆਇਆ, ਕਿਹਨੇ ਤੱਕ ਕੀ ਕਿਹਾ ਹੈਗਾ। ਸੋ ਉਹ ਐਸੀ ਕੋਈ ਗੱਲ ਨਹੀਂ ਹੈਗੀ, ਲੇਕਿਨ ਸਵਾਲ ਇਸ ਗੱਲ ਦਾ ਹੈਗਾ, ਤੁਸੀਂ ਇਹ ਵੀ ਸੋਚੋ ਕਿ ਇਕੱਲਾ ਓਨਲੀ ਸਾਰੇ ਹੀ ਪੁਲਿਸ ਨੂੰ ਤੁਸੀਂ ਕਹਿ ਰਹੇ ਹੋ, ਕਿਆ ਹੈਲਥ ਡਿਪਾਰਟਮੈਂਟ ਦਾ, ਡਰੱਗ ਇੰਸਪੈਕਟਰ ਦਾ, ਉਹਨਾਂ ਦਾ ਕੋਈ ਰੋਲ ਨਹੀਂ ਇਹਦੇ ਚ? ਮੈਂ ਤਾਂ ਪਹਿਲਾਂ ਹੀ ਸਵਾਲ ਕੀਤਾ, ਕਿਆ ਕੈਮਿਸਟ ਨਹੀਂ ਵੇਚ ਰਹੇ? ਕਿੰਨੇ ਕੈਮਿਸਟ ਹੈਗੇ ਨੇ ਜਿਹਨਾਂ ਦੇ ਆਪਣੇ ਲਾਇਸੈਂਸ ਹੈ, ਲੋਕਾਂ ਤੋਂ ਲਾਇਸੈਂਸ ਖਰੀਦ ਕੇ ਕੈਮਿਸਟ ਦੀਆਂ ਦੁਕਾਨਾਂ ਲਾ ਰਹੇ, ਤੇ ਰੋਜ਼ ਸ਼ਾਮ ਨੂੰ ਤੁਸੀਂ ਚਲੇ ਜਾਓ ਆ ਨੇੜੇ ਤੇੜੇ ਜਿੱਥੇ ਮਰਜ਼ੀ ਤੁਸੀਂ ਚਲੇ ਜਾਓ, ਤੁਸੀਂ ਤੁਹਾਨੂੰ ਜਿੰਨੀ ਮਰਜ਼ੀ ਉਹ ਲੈ ਲਓ ਉੱਥੋਂ ਸਿੰਥੈਟਿਕ ਡਰੱਗ, ਉਹ ਵੇਚਦੇ ਹੀ ਨਹੀਂ ਇਹ ਕੰਮ ਕੋਈ ਕੱਲਾ ਹੈ, ਕੱਲੀ ਹਮੇਸ਼ਾ ਬਲੇਮ ਆਲਵੇਜ਼ ਦੀ ਪੁਲਿਸ। ਪਰ ਮੈਂ ਇਹ ਕਹਿ ਰਿਹਾ ਕਿ ਠੀਕ ਹੈ, ਪੁਲਿਸ ਦੀਆਂ ਕਮਜ਼ੋਰੀਆਂ ਹੋਣਗੀਆਂ, ਜਿਹੜੇ ਮਾੜੇ ਅਨਸਰ ਨੇ, ਕਾਲੀਆਂ ਭੇਡਾਂ ਨੇ, ਸਾਰਿਆਂ ਨੂੰ ਬੁੱਕ ਕਰੋ, ਜੋ ਮਰਜ਼ੀ ਕਰੋ, ਦੈਟ ਇਜ਼ ਏ ਰਾਈਟ ਥਿੰਗ, ਬਟ ਪੁਲਿਸ ਇਜ਼ ਨੋਟ ਅਲੋਨ ਰਿਸਪੋਂਸੀਬਲ ਫਾਰ ਦਿਸ। ਕੱਲੀ ਪੁਲਿਸ ਰਿਸਪੋਂਸੀਬਲ ਨਹੀਂ। ਇੱਕ ਸਵਾਲ ਮੇਰਾ ਹੋਰ ਵੀ ਹੈ ਮਾਨ ਸਿੰਘ ਜੀ, ਸਵਾਲ ਇਹ ਹੈਗਾ ਕਿ ਪੁਲਿਸ ਨੂੰ ਜੇ ਕੋਈ ਕੰਟਰੋਲ ਕਰ ਰਿਹਾ ਹੈਗਾ, ਅਤੇ ਉਸ ਪੁਲਿਸ ਵਾਲਿਆਂ ਦੇ ਕੋਲ ਜਿਹੜੇ ਲੋਕ ਦੱਸਣ ਜਾਂਦੇ ਆ, ਵੀ ਤੁਸੀਂ ਕਹਿੰਦੇ ਆ ਵੀ ਉਹ ਗੁਪਤ ਰੱਖਿਆ ਜਾਂਦਾ ਹੈਗਾ, ਉਹ ਲੋਕ ਕਹਿੰਦੇ ਆ ਅਸੀਂ ਦੱਸੀਏ ਕਿਹਨੂੰ, ਸਾਨੂੰ ਤਾਂ ਸਾਰੀ ਪੁਲਿਸ ਇਹੋ ਜਿਹੀ ਲੱਗਦੀ ਪਈ ਹੈ? ਨਹੀਂ ਦੱਸੋ, ਲੋਕਾਂ ਦੀ ਇੱਕ ਚਲੋ ਧਾਰਨਾ, ਮੈਂ ਇਹ ਨਹੀਂ ਕਹਿੰਦਾ ਹੈਗਾ ਕਿ ਆਈ ਐਮ ਨੋਟ ਗਿਵਿੰਗ ਏ ਕਲੀਨ ਚਿੱਟ ਕੇ ਜੀ ਸਾਰੇ ਓਨੈਸਟ ਨੇ, ਅਸੀਂ ਇਹ ਗੱਲ ਕਹਿੰਦੇ ਨਹੀਂ ਹੈਗੇ, ਹੋ ਸਕਦਾ ਰਲੇ ਹੋਣਗੇ, ਲੇਕਿਨ ਇਹ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਸਾਰੇ ਹੀ ਰਲੇ ਨੇ, ਇਹੋ ਜਿਹੀ ਕੋਈ ਗੱਲ ਨਹੀਂ। ਪੰਜਾਬ ਪੁਲਿਸ ਤੁਸੀਂ ਕਹਿ ਰਹੇ 90%, ਮੇਰਾ ਸਵਾਲ ਸੁਣੋ, ਸਿੰਥੈਟਿਕ ਡਰੱਗ ਤੇ ਕਹਿ ਰਹੇ ਸੀ 90% ਹੈ ਪੁਲਿਸ ਜਿਹੜੀ ਉਹ ਪੋਲੀਟੀਸ਼ੀਅਨਾਂ ਦੇ ਕਹਿਣ ਤੇ ਲਾਈ ਜਾਂਦੀ ਹੈ? ਬਿਲਕੁਲ ਲਾਈ ਜਾਂਦੀ ਹੈ। ਮੇਰਾ ਸਵਾਲ ਇਹ ਹੈਗਾ ਕਿ ਕਿੰਨੀ ਪੁਲਿਸ ਤੁਹਾਨੂੰ ਇਮਾਨਦਾਰ ਲੱਗਦੀ ਹੈ, ਅਸੀਂ ਲੋਕਾਂ ਨੂੰ ਵੀ ਦੱਸਣਾ ਹੈਗਾ? ਨਹੀਂ ਨਹੀਂ, ਦੇਖੋ ਜੀ, ਉਹ ਜਿਹੜੀ ਕਾਲੀਆਂ ਪਿੰਡਾਂ ਤੁਸੀਂ ਜ਼ਿਕਰ ਕੀਤਾ ਨਾ, ਮੇਰੀ ਕਿੰਨੀ ਪੁਲਿਸ ਤੁਹਾਨੂੰ ਇਮਾਨਦਾਰ ਲੱਗਦੀ ਹੈ? ਜਿਹੜੇ ਬੰਦੇ ਹੈਗੇ ਨੇ, ਹੁਣ ਪੁਲਿਸ ਦੀ 70,000 ਤੋਂ ਵੱਧ ਦੀ ਨਫਰੀ ਹੈ, ਤੁਸੀਂ ਇਹਦੀ ਕਿੱਦਾਂ ਕੈਲਕੂਲੇਟ ਕਰ ਲਓਗੇ ਵੀ ਇਹਦੇ 'ਚ ਕਿੰਨੇ ਇਮਾਨਦਾਰ ਨੇ, ਕਿੰਨੇ ਬੇਈਮਾਨ ਨੇ? ਇਟ ਇਜ਼ ਨਾਟ ਪੋਸੀਬਲ। ਨਾ ਤੁਸੀਂ ਇਹ ਕਹਿ ਸਕਦੇ ਹੋ 70,000 ਕਰਪਟ ਹੈ, ਨਾ ਤੁਸੀਂ ਇਹ ਕਹਿ ਸਕਦੇ ਜੀ ਇਹਨਾਂ 'ਚੋਂ 1,000 ਕਰਪਟ ਹੈ। ਦਿਸ ਅਸੈਸਮੈਂਟ ਕੈਨ ਨਾਟ ਬੀ ਡਨ। ਹਰ ਇੱਕ ਅਫਸਰ ਦਾ ਰਿਪੋਰਟ ਕਾਰਡ ਬਣਿਆ ਹੁੰਦਾ ਹੈ, ਪੁਲਿਸ ਦੀ ਇੰਟੈਲੀਜੈਂਸ ਵਿੰਗ ਕੋਲ ਸਭ ਦੀ ਰਿਪੋਰਟ ਹੁੰਦੀ ਹੈ, ਉਹ ਇਹ ਵੀ ਐਕਸ਼ਨ ਨਹੀਂ ਲਿਆ ਜਾਂਦਾ। ਇਹ ਨਹੀਂ, ਸਾਡੀ ACR-ਾਂ ਲਿਖੀਆਂ ਜਾਂਦੀਆਂ, ਸਾਨੂੰ ਪਤਾ ਹੈਗਾ ਸਾਰਾ ਵੀ ਉਹ ਵੀ ਕਿੱਦਾਂ ਹੁੰਦੀ ਹੈ, ਸਾਡੀਆਂ ਹੀ ACR-ਾਂ ਲਿਖੀਆਂ ਜਾਂਦੀਆਂ, ਐਸੀ ਕੋਈ ਗੱਲ ਨਹੀਂ, ਸਾਰੇ ਕੋਈ ਬੇਈਮਾਨ ਨਹੀਂ ਹੈਗੇ। ਤੇਰਾ ਜੇ ਮੇਰੀ ਗੱਲ ਸੁਣ ਲਓ, ਤੁਸੀਂ ਅੱਜ ਤੱਕ ਇਹਨਾਂ ਨੇ ਵੀ ਪਹਿਲਾਂ ਦੱਸਿਆ ਸੀਗਾ ਕਿ ਅਸੀਂ ਇੱਕ ਰਿਕਾਰਡ ਹੋਲਡਰ ਹੈਗੇ, ਕਿ ਜਿਨ੍ਹਾਂ ਨੇ ਪੂਰੀ ਵਰਲਡ ਦੇ ਵਿੱਚ
ਜਿਨ੍ਹਾਂ ਨੇ ਅੱਤਵਾਦ ਨੂੰ ਖਤਮ ਕੀਤਾ। ਟੋਟਲ ਵਰਲਡ ਦਾ ਰਿਕਾਰਡ ਹੈਗਾ ਪੰਜਾਬ ਪੁਲਿਸ ਦਾ ਕਿ ਅਸੀਂ ਅੱਤਵਾਦ ਨੂੰ ਇਹਦਾ ਮਤਲਬ ਪੰਜਾਬ ਪੁਲਿਸ ਵਿੱਚ ਵੀ ਕੁਝ ਕਾਲੀਆਂ ਪੇਟਾਂ ਨਸ਼ਾ ਦਾ ਜਿਹੜਾ ਕੰਮ ਹੈ ਹੈਲਥ ਮਹਿਕਮੇ ਚ ਵੀ ਕੁਝ ਕਾਲੀਆਂ ਪੇਟਾਂ ਦੇਖੋ ਸਿਆਸਤ ਵਿੱਚ ਵੀ ਹੈਗੀਆਂ ਇਹਦਾ ਮਤਲਬ ਇਹੀ ਹੋਇਆ ਨਾ ਫਿਰ ਮੇਰੀ ਫੇਰ ਉਹੀ ਮੈਂ ਤੁਹਾਨੂੰ ਇਹੀ ਜਿਹੜੀ ਮੈਂ ਗੱਲ ਇਹ ਕਹਿ ਰਿਹਾ ਹੈਗਾ ਕਿ ਜਿਹੜੇ ਅਪ ਟੂ ਡੇਟ ਅਫਸਰ ਨੇ ਇਮਾਨਦਾਰ ਅਫਸਰ ਨੇ ਐਫੀਸ਼ੀਐਂਟ ਅਫਸਰ ਨੇ ਔਰ ਸੀਨੀਓਰਿਟੀ ਦੇ ਹਿਸਾਬ ਨਾਲ ਉਹਨਾਂ ਦੀ ਪੋਸਟਿੰਗ ਕਰੋ ਔਰ ਦੇਖੋ ਤੁਹਾਨੂੰ ਐਸਐਸ ਚਟੋਵਾਲ ਦੇ ਉਹਦੇ ਬਿਜਲੀ ਬੋਰਡ ਚਲਾਤਾ ਵਿਚਾਰਾ ਕਿਉਂਕਿ ਮੈਂ ਕਹਿੰਦਾ ਜਿਹੜਾ ਬੜਾ ਬੋਲਿਆ ਸੀ ਪੋਸਟਿੰਗ ਐਂਡ ਟ੍ਰਾਂਸਫਰ ਆਫ ਪੁਲਿਸ ਅਫਸਰ ਇੱਕ ਸਟੇਟ ਦਾ ਮੇਜਰ ਸਬਜੈਕਟ ਵਨ ਰੈਂਕ ਅਪ ਪ੍ਰੋਮੋਸ਼ਨ ਲਿਆਉਣ ਦੀ ਸਕੀਮ ਨਹੀਂ ਇਹ ਪ੍ਰੋਮੋਸ਼ਨ ਦਾ ਮਤਲਬ ਇਹ ਸੀਗਾ ਕਿ ਜਿਹੜੇ ਬੰਦੇ B1 ਦਾ ਟੈਸਟ ਵਿਚਾਰੇ ਨਹੀਂ ਪਾਸ ਕਰ ਸਕਦੇ ਸਪਾਈ ਹੈਗੇ ਨੇ ਉਹ ਥੋੜਾ 20 25 ਸਾਲ ਤੋਂ ਸਪਾਈ ਨੇ ਕਿ ਉਹਨਾਂ ਨੂੰ ਹੈੱਡ ਕਨਸਟੇਬਲ ਬਣਾਤਾ ਜਾਵੇ ਤਾਂ ਕਿ ਉਹਨਾਂ ਨੂੰ ਪ੍ਰੋਮੋਸ਼ਨ ਦਾ ਚਾਂਸ ਮਿਲੇ ਇਹਦਾ ਤਾਂ ਮਕਸਦ ਹੈ ਔਰ ਇਹ ਬਹੁਤ ਅੱਛੀ ਦੀ ਚੀਜ਼ ਹੈ ਮੈਂ ਆ ਰਿਹਾ ਅਰਸ਼ ਸੁੰਦਰ ਗਾਂਸਰ ਸੁਦੇਸ਼ ਸਿੰਘ ਰੋਪੜ ਹੁਣ ਪੁਲਿਸ ਦੇ ਉੱਤੋਂ ਪੋਲੀਟੀਕਲ ਜਿਹੜਾ ਪ੍ਰੈਸ਼ਰ ਹੈ ਉਹ ਹਟ ਸਕਦਾ ਜਾਂ ਨਹੀਂ ਹਟ ਸਕਦਾ ਸਰ ਪੋਲੀਟੀਕਲ ਕਿਸੇ ਪ੍ਰੈਸ਼ਰ 'ਚ ਨਹੀਂ ਦੇਖੋ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਇਹ ਜਿਵੇਂ ਗਰੇਵਾਲ ਸਾਹਿਬ ਨੇ ਵੀ ਦੱਸਿਆ ਬੜੀ ਸੱਚਾਈ ਹੈ ਇਹਨਾਂ ਨੇ ਵੀ ਸਰਦਾਰ ਮਾਨ ਸਿੰਘ ਜੀ ਨੇ ਵੀ ਦੱਸਿਆ ਇਹ ਉਹੀ ਪੁਲਿਸ ਹੈ ਜਿਹਨੇ ਅੱਤਵਾਦ ਦੇ ਖਿਲਾਫ ਲੜਾਈ ਲੜੀ ਹੈ ਉਹਨਾਂ ਦੇ ਹੱਥ ਖੋਲ ਦੋ ਨਾ ਮੇਰੀ ਬੇਨਤੀ ਹੈ ਗੱਲ ਪੂਰੀ ਤਾਂ ਹੋ ਜਾਏ ਨਹੀਂ ਮੈਂ ਤਾਂ ਦੱਸ ਰਿਹਾ ਨਾ ਉਹਨਾਂ ਦੇ ਹੱਥ ਖੋਲ ਦੋ ਉਹਨਾਂ ਦੇ ਹੱਥ ਖੋਲ ਦੋ ਉਹਨਾਂ ਨੂੰ ਕੋਈ ਸਾਨੂੰ ਇਹ ਵੱਡੇ ਮਗਰਮੱਛ ਫੜ ਕੇ ਲਿਆ ਦਿਓ ਅਸੀਂ ਉਹਨਾਂ ਦੇ ਹੱਥ ਵੀ ਖੁੱਲੇ ਆ ਪਰ ਮੈਂ ਤੁਹਾਨੂੰ ਗੱਲ ਮੇਰੀ ਪੂਰੀ ਹੋ ਲੈਣ ਦਿਓ ਜਦੋਂ ਉਸ ਪੁਲਿਸ ਨੇ ਉਹ ਅੱਤਵਾਦ ਖਤਮ ਕੀਤਾ ਤਾਂ ਉਦੋਂ ਮੈਂ ਪਿਛਲੇ ਇੱਥੇ ਇੱਕ ਡਿਬੇਟ ਦੇ ਵਿੱਚ ਇੱਕ ਆਮ ਆਦਮੀ ਪਾਰਟੀ ਦੇ ਬੜੀ ਇਮੋਸ਼ਨਲ ਹੋ ਕੇ ਇੱਥੇ ਗੱਲਾਂ ਕਰਦੇ ਸੀ ਮੈਂ ਉਸ ਟਾਈਮ ਉਹਨਾਂ ਨੂੰ ਟੋਕਿਆ ਨਹੀਂ ਵੀ ਉਸ ਟਾਈਮ ਦਾ ਪੁਲਿਸ ਇੱਕ ਬੰਦੇ ਨੂੰ ਦੋ ਵਾਰ ਮਾਰ ਦਿੰਦੀ ਸੀ ਤਿੰਨ ਵਾਰ ਮਾਰ ਦਿੰਦੀ ਸੀ ਮੰਨਦੇ ਹਾਂ ਵੀ ਪੁਲਿਸ ਤੋਂ ਗਲਤੀਆਂ ਹੋਈਆਂ ਹੋਣਗੀਆਂ ਔਰ ਉਹਦੇ ਵਿੱਚ ਉਦੋਂ ਦੇ ਕੁਝ ਭੁਗਤ ਵੀ ਰਹੇ ਆ ਔਰ ਉਹਦੇ ਵਿੱਚ ਬਹੁਤ ਸਾਰੇ ਨਜਾਇਜ਼ ਵੀ ਭੁਗਤ ਰਹੇ ਆ ਜਿਨ੍ਹਾਂ ਦਾ ਬਾਅਦ 'ਚ ਅਸੀਂ ਟ੍ਰਾਇਲ ਕੀਤਾ ਚਾਹੇ ਕਿਸੇ ਹੋਰ ਏਜੰਸੀਆਂ ਨਾਲ ਉਹ ਵਿਚਾਰੇ ਜੇਲ੍ਹਾਂ ਭੁਗਤ ਰਹੇ ਨੇ ਔਰ ਉਹਨਾਂ ਨੇ ਔਰ ਟੈਰਰਿਜ਼ਮ ਦੇ ਫਰੰਟ ਦੇ ਉੱਤੇ ਬੁਰੀ ਮੂਹਰੇ ਹੋ ਕੇ ਲੜਾਈ ਲੜੀ ਹੈ ਪਰ ਠੀਕ ਹੈ ਉਹਨਾਂ ਨੂੰ ਬਾਅਦ 'ਚ ਅਸੀਂ ਇਸ ਗੱਲ ਦੇ ਵਿੱਚ ਦੋਸ਼ੀ ਬਣਾ ਲਿਆ ਵੀ ਉਹ ਜਿਵੇਂ ਹੁਣ ਆਪਾਂ ਗੱਲ ਕਰ ਰਹੇ ਹਾਂ ਵੀ ਉਹ ਤੇਰੀ ਆਹ ਗਲਤੀ ਸੀ ਤੇਰੀ ਆਹ ਗਲਤੀ ਤੇਰੀ ਆਹ ਗਲਤੀ ਸੀ ਔਰ ਉਸ ਤੋਂ ਬਾਅਦ ਉਹਨਾਂ ਨੂੰ ਅਸੀਂ ਅੰਦਰ ਦਿੱਤਾ ਹਰਜੀਤ ਗਰੇਵਾਲ ਪੰਜਾਬ ਪੁਲਿਸ ਸਮਰੱਥ ਹੈ ਕੀ ਹੈ ਇਹ ਨਸ਼ੇ ਦਾ ਕੋਡ ਕੱਢਣ ਵਾਸਤੇ ਪੰਜਾਬ ਪੁਲਿਸ ਸਮਰੱਥ ਹੈ ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਾਂਗਰਸ ਸਰਕਾਰ ਨੂੰ ਉਹਨਾਂ ਦੇ ਪ੍ਰਵਕਤਾ ਬੈਠੇ ਆ ਕਿ ਕਾਂਗਰਸ ਜਿਹੜੀ ਆ ਸਾਡੀ ਗੱਲ ਨਾ ਮੰਨੇ ਸਾਡੀ ਜਿਹੜੇ ਅਸੀਂ ਆਹ ਬੈਠੇ ਹਾਂ ਸਾਡੀ ਵੀ ਨਾ ਸੁਣੇ ਆਪਣੇ ਵਿਧਾਇਕਾਂ ਦੀ ਗੱਲ ਸੁਣ ਲਏ ਅਤੇ ਮਾਨ ਸਾਹਿਬ ਕਹਿ ਰਹੇ ਆ ਕਿ ਨਸ਼ੇ ਹੈਗੇ ਆ ਹਰਮਿੰਦਰ ਗਿੱਲ ਕਹਿ ਰਹੇ ਕਿ ਹੈਗੇ ਆ ਇਹਨਾਂ ਦਾ ਆਪਣਾ ਡਾਕਟਰ ਉੱਥੇ ਜੇ ਲੁਧਿਆਣਾ ਜੇਲ੍ਹ ਦਾ ਉਹ ਕਹਿ ਰਿਹਾ ਕਿ ਮੇਰੇ 'ਤੇ ਰੋਜ਼ ਦਬਾਅ ਪਾਇਆ ਜਾ ਰਿਹਾ ਕਿ ਨਸ਼ੇ ਦੇ ਟੀਕੇ ਲਗਾਓ ਔਰ ਇੱਥੇ ਨਸ਼ੇ ਵਿਕਦੇ ਆ ਮੈਂ ਉਹਦੀ ਟ੍ਰਾਂਸਫਰ ਕਰਤੀ ਉੱਥੇ ਕਾਰਵਾਈ ਨਹੀਂ ਹੋਈ ਕੋਈ ਇੱਕ ਕਾਂਗਰਸ ਸਰਕਾਰ ਜਿਹੜੀ ਆ ਕੰਮ ਕਰਨ ਦਾ ਤਰੀਕਾ ਇਹਨਾਂ ਦਾ ਗਲਤ ਆ ਉਸ ਤਰੀਕੇ 'ਚ ਸੁਧਾਰ ਕਰਨ ਤੁਹਾਡਾ ਤਰੀਕਾ ਠੀਕ ਸੀ ਨਾ ਤਾਂ ਹੀ ਇੱਥੇ ਸਿਚੁਏਸ਼ਨ ਪਹੁੰਚ ਗਈ ਫਿਰ ਸਾਡੇ ਕੋਲ ਪਹੁੰਚ ਜਾਂਦੇ ਹੋ ਅਸੀਂ ਤਾਂ ਹੀ ਤਾਂ ਬਾਹਰ ਹੋ ਗਏ ਦੇਖੋ 100% ਗਰੇਵਾਲ ਜੀ ਨੇ ਵੀ ਕਿਹਾ ਵੀ ਜਿਹੜੀ ਪੁਲਿਸ ਪੰਜਾਬ ਪੁਲਿਸ ਹੈਗੀ ਹੈ ਬਹੁਤ ਸਮਰੱਥ ਹੈ ਕੰਮ ਕਰਨ ਵਾਸਤੇ ਪਰ ਜੇ ਪੋਲੀਟੀਕਲ ਪ੍ਰੈਸ਼ਰ ਨਾ ਹੋਵੇ ਹੁਣ ਮੈਂ ਗੱਲ ਇੱਕ ਆਪਣੇ ਸਾਡੇ ਕਾਂਗਰਸ ਦੇ ਵੀਰ ਨੂੰ ਪੁੱਛਣਾ ਚਾਹੁੰਦਾ ਹੈ ਕਿ ਜਿਹੜੀ ਨਸ਼ਿਆਂ ਵਾਸਤੇ FTF ਬਣਾਈ ਸੀਗੀ ਉਹਨਾਂ ਨੂੰ ਕਈ ਵਾਰ ਜਿਹੜੀ ਅਰਜੈਂਟ ਮੀਟਿੰਗਸ ਹੁੰਦੀਆਂ ਉਸ 'ਚ ਇਨਵਾਈਟ ਕਿਉਂ ਨਹੀਂ ਕੀਤਾ ਜਾਂਦਾ FTF ਦੇ ਉਹਨਾਂ ਨੂੰ ਬੁਲਾਇਆ ਨਹੀਂ ਜਾਂਦਾ ਉਹਨਾਂ ਨੂੰ ਉਹ ਵੇਟੇਜ ਨਹੀਂ ਦਿੱਤੀ ਜਾਂਦੀ ਕਿਉਂ ਕਿਉਂਕਿ FTF ਬੜੇ ਬੜੇ ਮਗਰਮੱਛਾਂ ਤੱਕ ਪਹੁੰਚਣਾ ਸ਼ੁਰੂ ਹੋ ਗਈ ਜਿਹੜਾ ਕੈਪਟਨ ਸਾਹਿਬ ਨਹੀਂ ਚਾਹੁੰਦੇ ਕਿ ਉੱਥੇ ਤੱਕ ਪਹੁੰਚੇ ਉਹ ਫਿਰ ਉਹ ਥੱਲੇ ਹੀ ਜਦ ਵੀ ਕੋਈ ਇਹੋ ਜਿਹੀ ਗੱਲ ਹੁੰਦੀ ਹੈ ਕੋਈ ਨਾ ਕੋਈ ਕਦੀ ਡੋਪ ਟੈਸਟ ਲਿਆ ਦਿੰਦੇ ਆ ਸਹੀ ਕਹਿੰਦੇ ਨੇ ਜੀ ਕਰਦੇ ਨੇ ਇੱਕ ਮਿੰਟ ਹੁਣ ਇਹ ਦੱਸਣਗੇ ਵੀ ਕਿਹੜੀ ਮੀਟਿੰਗ ਕਿਹਨੂੰ ਬੁਲਾਉਣਾ ਪਿਛਲੀ ਪਿਛਲੀ ਪੁਲਿਸ ਆਫਸਰ ਭਾਈ ਇਹ ਬਾਲੀਆ ਸਾਹਿਬ ਦੱਸਿਆ ਕਰਨਗੇ ਉਹ ਚਾਹੀਦਾ ਪੁਲਿਸ ਮੀਟਿੰਗ ਲੈ ਕੇ ਦੱਸਿਆ ਕਰੋ ਕਿਹਨੂੰ ਕਿਹੜੀ ਮੀਟਿੰਗ ਸੀ ਕੋਈ ਤਰੀਕਾ ਤੁਹਾਡਾ ਸੀਗੀ ਜਿਹੜੀ ਜਿੱਥੇ ਲੋਡ ਹੋਈ ਐਸਟੀ ਪਿਛਲੀ ਮੀਟਿੰਗ ਸੀਗੀ ਕੈਪਟਨ ਅਮਰਿੰਦਰ ਸਿੰਘ ਬਣਾਈ ਆ ਉਸ ਹੋਰ ਕਿਹਨੂੰ ਬਾਹਰੋਂ ਕੋਈ ਬਣਾ ਕੇ ਗਿਆ ਸਤਿੰਦਰ ਭਾਈ ਇਸ ਸਾਰੇ ਕੇਸ ਦੇ ਵਿੱਚ ਕਿਤੇ STF ਕਮਜ਼ੋਰ ਹੋ ਗਈ ਜਾਂ STF ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਦੇਖੋ STF ਤਾਂ ਕਮਜ਼ੋਰ ਹੋ ਗਈ ਜਦੋਂ DGP ਦੇ ਅੰਡਰ ਉਹਨੂੰ ਕਰਤਾ ਕਿਉਂਕਿ ਸਾਰੇ ਜਿਹੜੇ ਉਹ ਕੋਈ DGP ਦੇ ਅੰਡਰ ਨਹੀਂ ਕੀਤੀ ਜਾ ਰਹੀ ਤੁਸੀਂ ਵੀ ਬੋਲਦੇ ਰਹੇ ਨਾ ਮੈਂ ਬਕਾਇਦਾ ਬਕਾਇਦਾ ਜਿਹੜਾ ਆਰਡਰ ਹੈ ਬਕਾਇਦਾ ਆਰਡਰ ਵਾਲਾ ਸਟਾਫ ਹੈ ਆਰਡਰ ਹੈ ਸਟਾਫ ਨਹੀਂ ਹੈ ਨਾ STF ਪਹਿਲਾਂ ਬਣਾਈ ਸੀਗੀ ਕਿ ਇੰਡੀਪੈਂਡੈਂਟ ਕੰਮ ਕਰੇ ਇੰਡੀਪੈਂਡੈਂਟ ਉਹ ਤਾਂ ਸਟਾਫ ਨਹੀਂ ਸੀਗਾ ਇਸ ਕਰਕੇ ਉਹਨੂੰ ਫੋਰ ਸਟਾਫ ਪਰਪਸਸ ਉਹਦੇ DGP ਦੇ ਅੰਡਰ ਕੀਤਾ ਗਿਆ ਉਹ ਕੋ ਲੈ ਲੈਣਗੇ ਸਟਾਫ ਨੇ ਲੈ ਕੇ ਰਿਪੋਰਟ ਕਰਿਓ ਕਿ ਅਸਪਾਲ ਮੈਂ ਜਿਹੜੀ ਗੱਲ ਤੇ ਮੇਨ DGP ਦੇ ਰਿਲੇਸ਼ਨ ਹੈ ਕਰਪਸ਼ਨ ਦੇ ਡਰਗ ਨੂੰ ਲੈ ਕੇ ਦੋ ਤਿੰਨ ਗੱਲਾਂ ਮੈਂ ਲਾਸਟ ਵਿੱਚ ਕਰਨੀਆਂ ਇੱਕ ਤਾਂ ਇਹ ਕਿ ਜਿਹੜੇ ਸਾਰੇ ਕਹੇ ਜਾਂਦੇ ਆ ਅੱਤਕਵਾਦ ਚ ਕੰਮ ਕੀਤਾ ਉਹ ਕੀਤਾ ਉਹ ਜਿਹੜੇ ਬੰਦਿਆਂ ਨੇ ਕੰਮ ਕੀਤਾ ਉਹਨਾਂ ਤੋਂ ਬਹੁਤ ਰਿਟਾਇਰ ਹੋ ਗਏ ਆ ਇਹ ਐਕਸਟੈਂਸ਼ਨ ਤੇ ਆ ਠੀਕ ਹੈ ਨਾ ਸੁਰੇਸ਼ ਅਰੋੜਾ ਜੀ ਦੀ ਰਿਟਾਇਰਮੈਂਟ ਆ ਮੇਰੇ ਕਿਤੇ ਮਹੀਨੇ 'ਚ ਹੈਗੀ ਆ ਸੋ ਉਹ ਅਫਸਰ ਬਹੁਤ ਘੱਟ ਪੰਜਾਬ ਪੁਲਿਸ ਹੁਣ ਰਹਿ ਗਏ ਆ ਸਾਰਾ ਯੰਗ ਲੋਟ ਆ ਗਿਆ ਸੋ ਇਹ ਇੱਕ ਕਹਿਣਾ ਪੰਜਾਬ ਪੁਲਿਸ ਦੇ ਅਫਸਰਾਂ ਜਿਹੜਿਆਂ ਨੇ ਕੀਤਾ ਉਹ ਅੰਤਕਵਾਦ ਦਾ ਉਹ ਉਹਨਾਂ ਦੀ ਇਸ ਵਕਤ ਪੰਜਾਬ ਪੁਲਿਸ ਦਾ ਢਾਂਚਾ ਬਦਲ ਚੁੱਕਾ ਅੰਤਕਵਾਦ ਵਾਲੇ ਜਿਹੜੇ ਸੀਗੇ ਲੀਡਰ ਜਿਹਨੇ ਟੈਰਰਿਜ਼ਮ ਦੇ ਖਿਲਾਫ ਲੜਿਆ ਉਹ ਬਹੁਤ ਸਾਰੇ ਰਿਟਾਇਰ
ਉੱਥੇ ਜਾ ਕੇ ਤੁਹਾਡੇ ਆਈਲੈਟਸ ਦੇ ਸੈਂਟਰ ਹੈਗੇ ਆ ਉਹਨਾਂ ਦੇ ਜਾ ਕੇ ਕਰੋ। ਹੁਣ ਬਹੁਤੇ ਪੁਲਿਸ ਵਾਲੇ ਕੀ ਕਰਦੇ ਆ, ਜਿਹੜੀਆਂ ਜਿਹੜੇ ਮੇਨ ਇਸ਼ੂ ਆ ਜਿਵੇਂ ਹੁਣ ਤੁਹਾਡਾ ਮਾਈਨਿੰਗ ਦਾ ਡਰੱਗ ਦਾ ਜਿਹੜੀਆਂ ਸਾਰੀਆਂ ਵੱਡੀਆਂ ਪ੍ਰੋਬਲਮ ਹੈ ਉਹਨਾਂ ਦੇ ਪਿੱਛੇ ਨਹੀਂ ਜਾਂਦੇ, ਉਹ ਜਿੱਥੇ ਦੇਖਦੇ ਜਿੱਥੇ ਪੈਸੇ ਮਿਲਦੇ ਆ ਤੁਹਾਨੂੰ ਆਈਲੈਟਸ ਦੇ ਸੈਂਟਰ ਹੈ ਉਹਦੇ ਬਾਹਰ ਖੜੇ ਮਿਲ ਜਾਣਗੇ, ਰੋਜ਼ ਜਾ ਕੇ ਰੇਡ ਕਰਦੇ ਆ। ਕਿਉਂ ਕਰਦੇ ਆ? ਕਿਉਂਕਿ ਉੱਥੇ ਪਤਾ ਪੈਸੇ ਮਿਲਦੇ ਆ, ਇਲੀਗਲ ਚੱਲ ਰਿਹਾ ਹਾਲੇ ਵੀ ਚੱਲ ਰਿਹਾ। ਅੱਛਾ, ਜਿਹੜਾ ਹਿਊਮਨ ਐਂਟੀ ਹਿਊਮਨ ਟ੍ਰੈਫਿਕਿੰਗ ਐਕਟ ਬਣਾਇਆ ਉਹਦੇ ਬਾਵਜੂਦ ਜਿੰਨੇ ਇਮੀਗ੍ਰੇਸ਼ਨ ਦੇ ਫਰਾਡ ਪੰਜਾਬ 'ਚ ਹੋ ਰਿਹਾ, ਕਿਉਂ ਹੋ ਰਿਹਾ? ਕਿਉਂਕਿ ਸਾਰੇ ਪੁਲਿਸ ਵਾਲੇ ਕਰਵਾ ਰਹੇ ਆ। ਜਿਹੜਾ ਬੰਦਾ ਬਿਨਾਂ ਲਾਇਸੈਂਸ ਤੋਂ ਇਮੀਗ੍ਰੇਸ਼ਨ ਦੇ ਆਫਿਸ ਚਲਾ ਰਿਹਾ ਬੰਦ ਕਿਉਂ ਨਹੀਂ ਹੁੰਦੇ? ਇਸ ਕਰਕੇ ਬਹੁਤੇ ਪੁਲਿਸ ਅਫਸਰ ਬਹੁਤ ਇਨਵੋਲਵ ਨੇ, ਸੋ ਇਹਨਾਂ ਨੂੰ ਉਹਨਾਂ ਕੰਮਾਂ ਤੇ ਲਾਤਾ ਜਿਹੜੇ ਕੰਮ ਪੁਲਿਸ ਦੇ ਨਹੀਂ ਹੈਗੇ। ਉਹਦੇ ਵਿੱਚ ਸਿਸਟਮ ਹੈਗਾ ਕਿ ਟੀਚਰਾਂ ਦੀ ਡੀਓ ਜਾ ਕੇ ਚੈੱਕ ਕਰੇ, ਫਾਰਮ ਸਿਸਟਮ ਸਿਵਲ ਸਰਵਿਸ ਚੈੱਕ ਕਰੇ, ਉਹਨਾਂ ਨੂੰ ਖੁੱਡੇ ਲਾ ਕੇ ਤੁਸੀਂ ਪੁਲਿਸ ਨੂੰ ਜ਼ਿੰਮੇਵਾਰੀ ਹੋਰ ਦਿਓਗੇ ਤਾਂ ਪੁਲਿਸ ਇਹ ਕੁਛ ਕਰੇਗੀ? ਮਾਨ ਸਿੰਘ ਜੀ, ਪੁਲਿਸ ਦੀ ਜ਼ਿੰਮੇਵਾਰੀ ਹੈਗੀ ਹੈ, ਉਸ ਜ਼ਿੰਮੇਵਾਰੀ ਤੋਂ ਇਲਾਵਾ ਪੁਲਿਸ ਨੂੰ ਹੋਰ ਕੰਮ ਦਿੱਤੇ ਗਏ ਆ? ਮੈਂ ਉਸ ਤੋਂ ਠੀਕ ਹੈ, ਕੰਮ ਦਾ ਪੁਲਿਸ ਨੂੰ ਤਾਂ ਚਾਰਜ ਪੇ ਰਹੀ ਲਾਈ ਰੱਖਦੇ ਨੇ ਸਾਰਾ ਦਿਨ, ਕੋਈ ਗਲਤ ਹੈ ਨਾ ਸਿਸਟਮ? ਤੁਸੀਂ ਸਿਸਟਮ ਇੱਕ ਗੱਲ ਦੇਖੋ ਕਿ ਜਿਹੜਾ ਕਿ ਪੋਲੀਟੀਕਲ ਇੰਟਰਫੀਰੈਂਸ ਤੇ ਪੁਲਿਸ ਦੀ ਗੱਲ ਹੋ ਰਹੀ ਹੈ, ਦਿਸ ਹੈਜ਼ ਬੀਨ ਐਡਮਿਟਡ ਬਾਈ ਸੈਂਟਰਲ ਗਵਰਨਮੈਂਟ। ਕਿਵੇਂ ਐਡਮਿਟ ਕੀਤਾ ਉਹਨਾਂ ਨੇ? ਉਹਨਾਂ ਨੇ ਇਹ ਕਿਹਾ ਕਿ ਸਟੇਟ ਗਵਰਨਮੈਂਟ ਡੀ ਜੀ ਪੀ ਅਪੁਆਇੰਟ ਨਹੀਂ ਕਰੂਗੀ, ਦੇ ਵਿਲ ਸੈਂਡ ਏ ਪੈਨਲ ਟੂ ਅਸ। ਸੁਪਰੀਮ ਕੋਰਟ ਨੇ ਜਿਹੜੀ ਪ੍ਰਕਾਸ਼ ਸਿੰਘ ਦੀ ਰਿਟ ਪਟੀਸ਼ਨ ਸੀ ਪੁਲਿਸ ਰਿਫਾਰਮ, ਨਹੀਂ ਜੀ ਉਹਦੇ ਦੇ ਬੇਸ ਤੇ ਕਿਹਾ, ਉਹ ਇੰਪਲੀਮੈਂਟ ਨਹੀਂ ਸੀ ਹੋਈ। ਹੁਣ ਉਹਨਾਂ ਨੇ ਕਿਹਾ ਕਿ ਯੂ ਪੀ ਐਸ ਸੀ ਨੂੰ ਤੁਸੀਂ ਨਾ ਭੇਜੋ, ਯੂ ਪੀ ਐਸ ਸੀ ਉਹਨਾਂ 'ਚੋਂ ਨਾ ਤਿੰਨ ਸਿਲੈਕਟ ਕਰਕੇ ਭੇਜੂਗੀ, ਦੈਨ ਉਹ ਬੰਦਾ ਜਿਹੜਾ ਹੈਗਾ ਜੇ ਉਹਨਾਂ ਤਿੰਨਾਂ 'ਚੋਂ ਤੁਸੀਂ ਡੀ ਜੀ ਪੀ ਲਾਓਗੇ, ਡੀ ਜੀ ਪੀ ਲਾਓਗੇ, ਉਹ ਤਾਂ ਜਦੋਂ ਦੈਟ ਮੀਨਸ ਸੈਂਟਰ ਗਵਰਨਮੈਂਟ ਵਾਜ਼ ਨਾਟ ਹੈਪੀ ਵਿਦ ਦੀ ਅਪਾਇੰਟਮੈਂਟ ਆਫ ਡੀ ਜੀ ਪੀ ਡਨ ਬਾਈ ਦਾ ਸਟੇਟ ਗਵਰਨਮੈਂਟ ਨੇ ਪ੍ਰਕਾਸ਼ ਸਿੰਘ ਬਾਦਲ ਦੀ ਗਵਰਨਮੈਂਟ ਦੇ ਵਿੱਚ ਮੈਨੂੰ ਯਾਦ ਹੈ ਉਦੋਂ ਅਮੈਂਡਮੈਂਟ ਕੀਤੀ ਸੀ ਇਹਨਾਂ ਨੇ ਵਿਧਾਨ ਸਭਾ ਦੇ ਵਿੱਚ ਕਿ ਇਹ ਜਿਹੜੀ ਐਡਮਿਨਿਸਟ੍ਰੇਟਰ ਵਾਲੀ ਤੁਸੀਂ ਗੱਲ ਕਰ ਰਹੇ ਹੋ ਇਹਨਾਂ ਨੇ ਲਕੂਨੇ ਛੱਡ ਲਏ ਸੀਗੇ ਐਸ ਐਸ ਪੀ ਨੂੰ। ਮੈਨੂੰ ਕੁਲ ਮਿਲਾ ਕੇ ਮਾਨ ਸਿੰਘ ਜੀ ਆਖਰੀ ਸਵਾਲ ਦਾ ਜਵਾਬ ਦੇ ਦਿਓ ਤੁਸੀਂ, ਪੰਜਾਬ ਪੁਲਿਸ ਦੇ ਜਿਹੜੇ ਦਾਗ ਲੱਗੇ ਆ ਉਹ ਹਟ ਜਾਣਗੇ? ਮਾਨ ਸਿੰਘ ਜੀ ਮੇਰਾ ਆਖਰੀ ਸਵਾਲ ਦਾ ਜਵਾਬ ਦੇ ਦਿਓ ਪੰਜਾਬ, ਕਿਉਂਕਿ ਹੋਰ ਕਲੀਅਰ ਕਰਦਾ ਇੱਕ ਮਿੰਟ ਹੋਰ ਇੱਕ ਪੁਆਇੰਟ ਹੈ। ਹਾਂ ਫਟਾਫਟ ਮੈਂ ਇਹ ਫਿਰ ਕਹਿ ਰਿਹਾ ਤੁਹਾਨੂੰ ਕਿ ਪਹਿਲਾਂ ਜਿਹੜੀ ਸੀਗੀਆਂ ਸਾਡੇ ਕੈਡਰ ਪੋਸਟਾਂ ਹੁੰਦੀਆਂ ਨੇ, ਕੈਡਰ ਪੋਸਟ ਤੇ ਜਿਹੜੀ ਅਪਾਇੰਟਮੈਂਟ ਹੈ ਉਹ ਸਿਰਫ ਆਈ ਪੀ ਐਸ ਅਫਸਰ ਦੀ ਹੁੰਦੀ ਹੈ। ਉਸ ਵੇਲੇ ਪੰਜਾਬ ਦੇ ਵਿੱਚ 22 ਜ਼ਿਲ੍ਹੇ ਸੀ ਔਰ 14 ਕੈਡਰ ਪੋਸਟਾਂ ਸੀਗੀਆਂ, ਦੈਟ ਮੀਨਸ ਓਨਲੀ ਆਈ ਪੀ ਐਸ ਅਫਸਰ ਕੈਨ ਬੀ ਅਪੁਆਇੰਟਡ। ਅਤੇ ਉਹਦਾ ਮਤਲਬ ਇਹ ਸੀਗਾ ਸਾਡੇ ਇੱਕ ਨੀਲਮ ਕਿਸ਼ੋਰ ਆਈ ਜੀ ਹੈ, ਉਹਨੇ ਇੱਕ ਰਿਟ ਪਟੀਸ਼ਨ ਵੀ ਪਾਈ ਸੀ ਜਦੋਂ ਸਭ ਤੋਂ ਪਹਿਲਾਂ ਬੌਬੀ ਭੁੱਲਰ ਨੂੰ ਐਸ ਐਸ ਪੀ ਜਲੰਧਰ ਲਾ ਦਿੱਤਾ ਗਿਆ ਸੀਗਾ, ਔਰ ਉਹ ਹਾਈ ਕੋਰਟ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਆਰਡਰ ਕੀਤਾ ਸੀਗਾ ਕਿ ਹੀ ਕੈਨੋਟ ਬੀ ਪੁੱਟ ਐਜ਼ ਐਸ ਐਸ ਪੀ ਔਨ ਦੀ ਕੈਡਰ। ਫਿਰ ਇਹਨਾਂ ਨੇ ਕਿਆ ਕੀਤਾ, ਪੀ ਪੀ ਐਸ ਅਫਸਰਾਂ ਨੂੰ ਮਤਲਬ ਦੂਜੇ ਆਪਣੀ ਮਰਜ਼ੀ ਦੇ ਅਫਸਰਾਂ ਨੂੰ ਲਾਉਣ ਵਾਸਤੇ ਉਹ ਕੈਡਰ ਪੋਸਟਾਂ ਅਬੋਲਿਸ਼ ਕਰਾਈ, ਅਬੋਲਿਸ਼ ਕਰਾ ਦਿੱਤੀ, ਫਿਰ ਮਰਜ਼ੀ ਦਾ ਹੋ ਗਿਆ, ਪੋਲੀਟੀਕਲ ਹੱਥਾਂ ਤੋਂ ਬਾਹਰ ਨਹੀਂ ਆ ਸਕਦੀ ਪੁਲਿਸ ਹੁਣ, ਆ ਕਿਉਂ ਨਹੀਂ ਸਕਦੀ? ਇਹ ਤਾਂ ਜਿਹੜਾ ਐਡਮਿਨਿਸਟ੍ਰੇਟਰ ਹੈ ਪੁਲਿਸ ਦੇ ਉੱਤੇ ਹੈੱਡ ਹੈਗਾ ਸਾਰਾ ਹੈਗਾ, ਹੋਮ ਸੈਕਟਰੀ ਹੈਗਾ, ਚੀਫ ਸੈਕਟਰੀ ਹੈਗਾ, ਸੀ ਐਮ ਸਾਹਿਬ ਹੈਗੇ ਨੇ, ਸਿਆਸਤਦਾਨਾਂ ਤੋਂ ਹਟ ਕੇ ਹੁਣ ਸਿਰਫ ਪੁਲਿਸ ਤੇ ਐਕਸ਼ਨ ਕਿਉਂ, ਨਸ਼ਿਆਂ ਤੇ ਖਾਕੀ ਕਮਜ਼ੋਰ ਕਿਉਂ, ਤੇ ਖਾਕੀ ਨੂੰ ਕਿਹੜੀ ਖੁੱਲ੍ਹ ਚਾਹੀਦੀ ਹੈ ਜਿਹੜੀ ਨਸ਼ਿਆਂ ਤੇ ਨਕੇਲ ਕਸੀ ਜਾ ਸਕੇ? ਪਰ ਕਹਿੰਦੇ ਆ ਖਾਕੀ ਵਿੱਚ ਵੀ ਕੁਝ ਚੰਗੇ ਬੰਦੇ ਹੈਗੇ ਆ ਜਿਹੜੇ ਕੰਮ ਕਰ ਸਕਦੇ ਹੈਗੇ ਆ, ਉਹ ਕੰਮ ਕਰਕੇ 10 ਦਿਨ ਤਾਂ ਫਿਰ ਪਤਾ ਲੱਗ ਜਾਵੇਗਾ ਕਿ ਖਾਕੀ ਵੀ ਕੰਮ ਕਰ ਰਹੀ ਹੈਗੀ ਆ। ਜਿਹੜੀ ਗੱਲ ਇੱਥੇ ਕਹੀ ਜਾ ਰਹੀ ਹੈ ਇਸ ਪੈਨਲ ਦੇ ਵਿੱਚ ਕਿ ਜਿਹੜੇ ਪਹਿਲਾਂ ਕੰਮ ਕਰਦੇ ਜਿਹੜੇ ਪੰਜਾਬ ਪੁਲਿਸ ਦੀ ਬਹਾਦਰੀ ਦੇ ਚਰਚੇ ਕੀਤੇ ਜਾਂਦੇ ਹੈਗੇ ਆ, ਉਹ ਪੰਜਾਬ ਪੁਲਿਸ ਹੁਣ ਰਿਟਾਇਰ ਹੋ ਗਈ ਹੈ। ਹੁਣ ਪੰਜਾਬ ਪੁਲਿਸ ਸਾਹਮਣੇ ਇਹ ਚੈਲੰਜ ਹੈਗਾ ਦੱਸਣ ਦਾ ਕਿ ਅਸੀਂ ਉਨੇ ਹੀ ਸਮਰੱਥ ਹੈਗੇ ਹਾਂ। ਹੁਣ ਪੰਜਾਬ ਪੁਲਿਸ ਸਾਰੀ ਤਾਂ ਕਮਜ਼ੋਰ ਨਹੀਂ ਹੋ ਸਕਦੀ, ਪਰ ਕਮਜ਼ੋਰੀ ਤਾਂ ਕਿਤੇ ਹੈ ਲੱਭਣੀ ਪਵੇਗੀ। ਬਹੁਤ ਧੰਨਵਾਦ।